Hello friends, welcome again to my YouTube channel Cheema's e-Gyan Hut. Today we are present with the new topic components and elements of the design of portfolio construction. Friends, ਅੱਜ ਦੀ ਵੀਡੀਓ ਵਿੱਚ ਅਸੀਂ ਪੋਰਟਫੋਲੀਓ ਦੇ ਸਟਰਕਚਰ ਡਿਜ਼ਾਈਨ ਨੂੰ ਡਿਸਕਸ ਕਰਾਂਗੇ ਅਕੋਰਡਿੰਗ ਟੂ ਦ ਬਰੈਟਨ ਐਂਡ ਕੋਲਿਨਸ 1997. The three main components which guide the design and the development of the portfolio are the purpose of the portfolio, assessment criteria of the portfolio, and nature of the evidences. ਜੇਕਰ ਅਸੀਂ ਇਹਨਾਂ ਤਿੰਨਾਂ ਟਰਮਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਪਰਪਜ਼ ਤੋਂ ਭਾਵ ਉਸ ਪ੍ਰਾਇਮਰੀ ਕੰਸਰਨ ਜਾਂ ਉਸ ਏਮ ਤੋਂ ਹੈ ਜਿਹੜਾ ਕਿ ਅਸੀਂ ਕਿਸੇ ਪੋਰਟਫੋਲੀਓ ਨੂੰ ਡਿਜ਼ਾਈਨ ਕਰਨ ਜਾਂ ਜਿਹੜਾ ਹੈ ਕੰਸਟਰਕਟ ਕਰਨ ਦੇ ਟਾਈਮ ਦੇ ਉੱਪਰ ਧਿਆਨ ਵਿੱਚ ਰੱਖਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਇਹ ਡਿਸੀਜ਼ਨ ਜਿਹੜਾ ਹੈ ਕਰਨਾ ਜ਼ਰੂਰੀ ਹੁੰਦਾ ਹੈ ਕਿ ਜਿਹੜਾ ਅਸੀਂ ਕਿਸ ਆਪਰੇਸ਼ਨਲ ਗਾਈਡਲਾਈਨ ਜਾਂ ਕਿਸ ਏਮ ਦੇ ਨਾਲ ਜਿਹੜਾ ਹੈ ਮਟੀਰੀਅਲ ਕਲੈਕਟ ਕਰ ਰਹੇ ਹਾਂ। ਜਿਵੇਂ ਕਿ ਜੇ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੋਰਟਫੋਲੀਓ ਹੈ ਉਸ ਦੇ ਡਾਟਾਬੇਸ ਦਾ ਜਿਹੜਾ ਏਮ ਕਿ ਜਸਟ ਪ੍ਰੋਗਰਾਮ ਜੋ ਕੋਰਸ ਹੈ ਉਸ ਦੀ ਡਿਵੈਲਪਮੈਂਟ ਦੇ ਡਿਜ਼ਾਈਨ ਨੂੰ ਐਵੈਲੂਏਟ ਕਰਨਾ ਹੈ ਜਾਂ ਕਿ ਇਹ ਜਿਹੜਾ ਡਾਟਾ ਕਲੈਕਟ ਕਰ ਰਹੇ ਹਾਂ ਇਹ ਸਟੂਡੈਂਟ ਦੀ ਜਿਹੜੀ ਹੈ ਪ੍ਰੋਗਰੈਸ ਰਿਪੋਰਟ ਦਾ ਐਨਾਲਿਸਿਸ ਕਰੇਗਾ ਜਾਂ ਇਹ ਸਟੂਡੈਂਟ ਦੀਆਂ ਡੈਫੀਸ਼ੀਐਂਸੀ ਜਾਂ ਸਪੈਸ਼ਲ ਨੀਡਸ ਜਿਹੜੀਆਂ ਨੇ ਉਹਨਾਂ ਨੂੰ ਆਈਡੈਂਟੀਫਾਈ ਕਰਨ ਜਾਂ ਉਹਨਾਂ ਨੂੰ ਡਾਇਗਨੋਜ਼ ਕਰਨ ਦੇ ਏਮ ਨਾਲ ਕਲੈਕਟ ਕੀਤਾ ਜਾ ਰਿਹਾ ਹੈ ਜਾਂ ਜਿਹੜਾ ਹੈ ਇਹ ਜਿਹੜਾ ਹੈ ਓਵਰਆਲ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਦੀ ਅਕਾਊਂਟੇਬਿਲਿਟੀ ਡਿਸਾਈਡ ਕਰਨ ਦੇ ਏਮ ਨਾਲ ਜਿਹੜਾ ਹੈ ਉਹ ਕਲੈਕਟ ਕੀਤਾ ਜਾ ਰਿਹਾ ਹੈ ਜਾਂ ਇਹਨਾਂ ਵਿੱਚੋਂ ਇਹ ਸਾਰੇ ਏਮ ਜਿਹੜੇ ਹੈਗੇ ਆ ਇਹ ਉਸ ਦਾ ਹਿੱਸਾ ਹਨ। ਤਾਂ ਇਸ ਤਰ੍ਹਾਂ ਇਹ ਜਿਹੜਾ ਹੈ ਕਿਸੇ ਵੀ ਅਸੈਸਮੈਂਟ ਦਾ ਜਿਹੜਾ ਏਮ ਹੈ ਉਹੀ ਜਿਹੜਾ ਹੈ ਉਸ ਦੇ ਟੂਲ ਦੇ ਡਿਜ਼ਾਈਨ ਦੇ ਵਿੱਚ ਰੋਲ ਪਲੇ ਕਰ ਸਕਦਾ ਹੈ। ਤਾਂ ਇਸੇ ਤਰ੍ਹਾਂ ਜਿਹੜਾ ਹੈ ਪੋਰਟਫੋਲੀਓ ਉਸ ਦੇ ਡਿਜ਼ਾਈਨ ਵਿੱਚ ਵੀ ਜਿਹੜਾ ਏਮ ਹੈ ਉਹ ਮਹੱਤਵਪੂਰਨ ਰੋਲ ਜਿਹੜਾ ਹੈ ਨਿਭਾਉਂਦਾ ਨਜ਼ਰ ਆਉਂਦਾ ਹੈ। ਜਦੋਂ ਅਸੀਂ ਇੱਕ ਵਾਰ ਕਿਸੇ ਪੋਰਟਫੋਲੀਓ ਦੇ ਨੂੰ ਕੰਸਟਰਕਟ ਕਰਨ ਦੇ ਜਿਹੜੇ ਏਮ ਜਾਂ ਪਰਪਸ ਜਿਹੜੇ ਹੈਗੇ ਆ ਉਹਨਾਂ ਨੂੰ ਡਿਸਾਈਡ ਕਰ ਲੈਂਦੇ ਹਾਂ ਤਾਂ ਇਸ ਤੋਂ ਅਗਲਾ ਕੰਮ ਜਿਹੜਾ ਹੈ ਜਾਂ ਅਗਲਾ ਡਿਸੀਜਨ ਜਿਹੜਾ ਸਾਨੂੰ ਲੈਣਾ ਹੁੰਦਾ ਹੈ ਉਹ ਉਸ ਦੇ ਅਸੈਸਮੈਂਟ ਕ੍ਰਾਈਟੀਰੀਆ ਨੂੰ ਡਿਸਾਈਡ ਕਰਨ ਦਾ ਹੁੰਦਾ ਹੈ। ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਦੇਖਣਾ ਹੋਏਗਾ ਕਿ ਜਿਹੜਾ ਹੈਗਾ ਅਸੀਂ ਪੋਰਟਫੋਲੀਓ ਜਿਹੜਾ ਡਿਜ਼ਾਈਨ ਕਰ ਰਹੇ ਹਾਂ ਉਸ ਦੇ ਵਿੱਚ ਸਕਸੈਸ ਦਾ ਕ੍ਰਾਈਟੀਰੀਅਨ ਜਾਂ ਪੈਰਾਮੀਟਰ ਜਿਹੜਾ ਹੈ ਉਹ ਕੀ ਹੋਏਗਾ ਜਾਂ ਉਸ ਜਿਹੜਾ ਹੈ ਕੋਈ ਗੋਲ ਜਾਂ ਕੋਈ ਏਮ ਜਿਹੜਾ ਅਸੀਂ ਅਚੀਵ ਕਰਨਾ ਚਾਹੁੰਦੇ ਹਾਂ ਉਸ ਨੂੰ ਅਚੀਵ ਕਰਨ ਦਾ ਜਿਹੜਾ ਸਟੈਂਡਰਡ ਜਿਹੜੀ ਹੈ ਡਿਗਰੀ ਜਾਂ ਸਟ੍ਰੈਟਜੀ ਜਿਹੜੀ ਹੈ ਉਹ ਕੀ ਹੋਏਗੀ ਜਾਂ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਸ ਕ੍ਰਾਈਟੀਰੀਆ ਵਿੱਚ ਕਿ ਜਿਹੜਾ ਕੋਈ ਵੀ ਸਿਲੈਕਸ਼ਨ ਜਿਹੜੀ ਆਫ ਆਈਟਮ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਪ੍ਰੋਡਕਟ ਆਫ ਸਟੂਡੈਂਟ ਉਸ ਨੂੰ ਸਿਲੈਕਟ ਕਰਨ ਦਾ ਕ੍ਰਾਈਟੀਰੀਆ ਜਿਹੜਾ ਹੈ ਉਹ ਕੀ ਹੋਏਗਾ ਕਿਉਂਕਿ ਇਹੀ ਚੀਜ਼ ਜਿਹੜੀ ਹੈ ਇਸ ਚੀਜ਼ ਦੀ ਜਿਹੜੀ ਹੈ ਐਵੀਡੈਂਸ ਦੇ ਸਕੇਲ ਦੇ ਨਾਲ ਨਾਲ ਜਿਹੜਾ ਹੈ ਕਿਸੇ ਕ੍ਰਾਈਟੀਰੀਆ ਜਾਂ ਸਟੈਂਡਰਡ ਨੂੰ ਜਿਹੜਾ ਹੈ ਮੀਟ ਕਰਨ ਦੀ ਜਿਹੜੀ ਡਿਗਰੀ ਹੈ ਅਤੇ ਸਟੂਡੈਂਟ ਦੀ ਜਿਹੜੀ ਹੈਗੀ ਹੈ ਪ੍ਰੋਗਰੈਸ ਟੂਵਰਡ ਦਾ ਗੋਲ ਉਸ ਨੂੰ ਡਿਸਾਈਡ ਕਰਨ ਦੇ ਵਿੱਚ ਰੋਲ ਪਲੇ ਕਰਨ ਵਾਲੀ ਹੋਏਗੀ। ਤਾਂ ਅਸੀਂ ਇਸ ਹੱਦ ਤੋਂ ਦੇਖਦੇ ਹਾਂ ਕਿ ਜਿਹੜਾ ਕ੍ਰਾਈਟੀਰੀਆ ਹੈ ਅਸੈਸਮੈਂਟ ਕ੍ਰਾਈਟੀਰੀਆ ਉਹ ਤਿੰਨ ਮੇਜਰ ਕੰਪੋਨੈਂਟਸ ਦੇ ਉੱਪਰ ਡਿਪੈਂਡ ਕਰਦਾ ਹੈ। ਪਹਿਲਾ ਹੈ ਕ੍ਰਾਈਟੀਰੀਆ ਆਫ सक्सेस, दूसरा है स्टैंडर्ड डिग्री टू अचीव द गोल, then there is a criteria for the selection of the item for the portfolio। ਜਿਹੜੀ ਤੀਸਰਾ ਪੈਰਾਮੀਟਰ ਜਾਂ ਮੇਜਰ ਕੰਪੋਨੈਂਟ ਆਫ ਪੋਰਟਫੋਲੀਓ ਹੈ ਅਸੀਂ ਉਸ ਨੂੰ ਐਵੀਡੈਂਸ ਆਖਦੇ ਹਾਂ। ਤਾਂ ਇਹ ਸਲਾਈਡ ਵਿੱਚ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਐਵੀਡੈਂਸ ਮੇਨਲੀ ਜਿਹੜੀ ਹੈ 5 ਤਰ੍ਹਾਂ ਦੀ ਹੋਇਆ ਕਰਦੀ ਹੈ ਪਰ ਜਿਹੜਾ ਆਰਟੀਫੈਕਟਸ ਹਨ ਉਹ ਅੱਗੇ ਉਹਦੀਆਂ ਵੀ 3 ਜਿਹੜੀਆਂ ਹੈਗੀਆਂ ਸਬ ਡੋਮੇਨਸ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਰਿਕੁਆਇਰਡ ਡਾਕੂਮੈਂਟਸ ਜਾਂ ਐਵੀਡੈਂਸਿਸ ਆਖਦੇ ਹਾਂ, ਫਿਰ ਸੈਲਫ ਰਿਫਲੈਕਟਡ ਐਵੀਡੈਂਸਿਸ ਆਖਦੇ ਹਾਂ, ਫਿਰ ਰਿਫਲੈਕਟਿਵ ਐਵੀਡੈਂਸਿਸ ਆਖਦੇ ਹਾਂ। ਐਵੀਡੈਂਸ ਜਿਹੜੀ ਹੈ ਬਰਟਨ ਐਂਡ ਕੋਲਿਨਸ ਆਖਦੇ ਹਨ ਕਿ ਐਵੀਡੈਂਸ ਜਿਹੜੀ ਹੈ ਉਹ 5 ਜਿਹੜੇ ਹੈਗੇ ਆ ਮੁੱਖ ਤੱਤਾਂ ਨੂੰ ਸ਼ਾਮਿਲ ਕਰਦੀ ਹੈ। ਸਭ ਤੋਂ ਪਹਿਲਾ ਜਿਹੜਾ ਹੈਗਾ ਐਲੀਮੈਂਟ ਆਫ ਐਵੀਡੈਂਸ ਉਸ ਨੂੰ ਅਸੀਂ ਆਰਟੀਫੈਕਟਸ ਆਖਦੇ ਹਾਂ। ਆਰਟੀਫੈਕਟਸ ਦਾ ਮਤਲਬ ਉਹਨਾਂ ਡਾਕੂਮੈਂਟਸ ਤੋਂ ਜਾਂ ਰਿਕਾਰਡਸ ਜਾਂ ਆਰਟੀਕਲਸ ਆਈਟਮਸ ਤੋਂ ਹੈ ਜਿਹੜੀਆਂ ਕਿ ਨੋਰਮਲ ਕੋਰਸ ਦੇ ਵਿੱਚ ਕਲਾਸਰੂਮ ਪ੍ਰੋਗਰਾਮ ਦੇ ਡਿਊਰਿੰਗ ਜਾਂ ਜਿਹੜਾ ਹੈ ਕਲਾਸਰੂਮ ਐਕਟੀਵਿਟੀਜ਼ ਜਿਹੜੀਆਂ ਹਨ ਉਹਨਾਂ ਵਿੱਚ ਸਟੂਡੈਂਟਸ ਦੀ ਮਾਸਟਰੀ ਜਾਂ ਪਰਟੀਕੂਲਰ ਸਕਿੱਲ ਦੀ ਅਚੀਵਮੈਂਟਸ ਨੂੰ ਜਿਹੜਾ ਹੈ ਡਾਕੂਮੈਂਟ ਕਰਨ ਜਾਂ ਉਸ ਨੂੰ ਜਿਹੜਾ ਹੈ ਐਗਜ਼ੀਬਿਟ ਕਰਨ ਦੇ ਲਈ ਕਲੈਕਟ ਕੀਤੇ ਜਾਂਦੇ ਹਨ। ਐਵੀਡੈਂਸ ਨਾਲ ਰਿਲੇਟਡ ਜਿਹੜਾ ਸੈਕਿੰਡ ਪ੍ਰੋਡਕਟ ਹੈ ਉਸ ਨੂੰ ਅਸੀਂ ਰੀਪਰੋਡਕਸ਼ਨ ਆਖਦੇ ਹਾਂ। ਰੀਪਰੋਡਕਸ਼ਨ ਆਰ ਦੋਜ਼ ਐਵੀਡੈਂਸਿਸ ਔਰ ਡਾਕੂਮੈਂਟੇਸ਼ਨਸ ਵਿਚ ਦ ਸਟੂਡੈਂਟ ਹੈਜ਼ ਕਲੈਕਟਡ ਆਊਟਸਾਈਡ ਦਾ ਕਲਾਸਰੂਮ
in the form of interview and the project surveys. ਰੀਪਰੋਡਕਸ਼ਨ ਅਜਿਹੇ ਐਵੀਡੈਂਸਿਸ ਜਾਂ ਇਹੋ ਜਿਹੇ ਜਿਹੜੇ ਡਾਕੂਮੈਂਟ ਹਨ ਜਿਹੜੇ ਕਿ ਸਟੂਡੈਂਟ ਵੱਲੋਂ ਕਲਾਸਰੂਮ ਤੋਂ ਆਊਟਸਾਈਡ ਜਾਂ ਸਕੂਲ ਕੈਂਪਸ ਤੋਂ ਬਾਹਰ ਜਾ ਕੇ ਇੰਟਰਵਿਊ ਜਾਂ ਜਿਹੜਾ ਹੈ ਪ੍ਰੋਜੈਕਟ ਸਰਵੇ ਦੇ ਰੂਪ ਵਿੱਚ ਕਲੈਕਟ ਕੀਤੇ ਜਾਂਦੇ ਹਨ ਅਤੇ ਇਹ ਸਟੂਡੈਂਟ ਆਪਣੇ ਵੱਲੋਂ ਜਾਂ ਤਾਂ ਪ੍ਰੋਗਰਾਮ ਕਰਦਾ ਹੈ ਜਾਂ ਪ੍ਰਪੇਅਰ ਕਰਦਾ ਹੈ। ਤੀਸਰਾ ਮੁੱਖ ਤੱਤ ਐਵੀਡੈਂਸ ਦੇ ਵਿੱਚ ਮੰਨਿਆ ਜਾਂਦਾ ਹੈ ਉਸ ਨੂੰ ਅਸੀਂ ਅਟੈਸਟੇਸ਼ਨ ਆਖਦੇ ਹਾਂ। ਅਟੈਸਟੇਸ਼ਨ ਅਜਿਹੇ ਜਿਹੜੇ ਸਬੂਤ ਹਨ ਜਿਨ੍ਹਾਂ ਵਿੱਚ ਅਸੀਂ ਜਿਹੜਾ ਹੈ ਟੀਚਰ ਸਟੇਟਮੈਂਟਸ ਜਾਂ ਟੀਚਰ ਅਬਜ਼ਰਵੇਸ਼ਨ ਜਾਂ ਐਵੈਲੂਏਟਰਸ ਅਬਜ਼ਰਵੇਸ਼ਨ ਜਿਹੜੀਆਂ ਨੇ ਜਾਂ ਅਦਰ ਪੀਅਰ ਅਬਜ਼ਰਵੇਸ਼ਨ ਜਿਹੜੀਆਂ ਨੇ ਉਹਨਾਂ ਨੂੰ ਸ਼ਾਮਲ ਕਰਦੇ ਹਾਂ ਜੋ ਕਿ ਸਟੂਡੈਂਟ ਦੀ ਜਿਹੜੀ ਹੈ ਕਿਸੇ ਪਰਟੀਕੂਲਰ ਬਿਹੇਵੀਅਰ ਉਸ ਦੀ ਐਕਟੀਵਿਟੀ ਵਿੱਚ ਇਨਵੋਲਵਮੈਂਟ ਜਾਂ ਉਸ ਦੀ ਜਿਹੜਾ ਹੈ ਕੰਟਰੀਬਿਊਸ਼ਨ ਜਿਹੜੀ ਹੈ ਉਸ ਨੂੰ ਅਟੈਸਟ ਕਰਦੀ ਹੈ, ਭਾਵ ਉਸ ਨੂੰ ਅਥੈਂਟੀਕੇਟ ਕਰਦੀ ਹੈ ਜੋ ਸਟੂਡੈਂਟ ਆਪਣੇ ਵੱਲੋਂ ਡਾਕੂਮੈਂਟ ਕਰ ਰਿਹਾ ਹੈ ਪੋਰਟਫੋਲੀਓ। ਫੋਰਥ ਮੁੱਖ ਜਿਹੜਾ ਹੈ ਐਲੀਮੈਂਟ ਵੱਲ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸ ਨੂੰ ਅਸੀਂ ਪ੍ਰੋਡਕਟ ਆਖਦੇ ਹਾਂ। ਪ੍ਰੋਡਕਟ ਅਜਿਹੇ ਆਈਟਮਸ ਹੈਗੀਆਂ ਨੇ ਜਿਹੜੀਆਂ ਸਪੈਸ਼ਲੀ ਪੋਰਟਫੋਲੀਓ ਸ਼ਾਮਲ ਕਰਨ ਦੇ ਲਈ ਤਿਆਰ ਕੀਤੇ ਜਾਂਦੇ ਹਨ ਜਿਨ੍ਹਾਂ ਵਿੱਚ ਔਰਲ ਜਾਂ ਰਿਟਨ ਜਿਹੜੇ ਹੈਗੇ ਆ ਪ੍ਰੋਡਕਟ ਸ਼ਾਮਲ ਹੁੰਦੇ ਹਨ ਜਿਨ੍ਹਾਂ ਨੂੰ ਰਿਵਾਈਜ਼ਡ ਵਰਜ਼ਨ ਜਾਂ ਮਤਲਬ ਫਸਟ ਡਰਾਫਟ ਅਤੇ ਕਰੈਕਟਡ ਜਿਹੜਾ ਹੈ ਰਿਵਾਈਜ਼ਡ ਵਰਜ਼ਨ ਦੇ ਰੂਪ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਨਾਲ ਅਸੀਂ ਮਾਡਲਸ ਆਰਟੀਕਲ ਔਨ ਵਰਕਿੰਗ ਪ੍ਰੋਜੈਕਟਸ ਜਿਹੜੇ ਹਨ ਉਹਨਾਂ ਨੂੰ ਵੀ ਸਟੂਡੈਂਟ ਚੋਇਸ ਦੇ ਅਕੋਰਡਿੰਗ ਜਿਹੜਾ ਹੈ ਪ੍ਰੋਡਕਟ ਦੇ ਰੂਪ ਵਿੱਚ ਪੋਰਟਫੋਲੀਓ ਵਿੱਚ ਸ਼ਾਮਲ ਕਰ ਸਕਦੇ ਹਾਂ। ਪੰਜਵਾਂ ਮੁੱਖ ਤੱਤ ਜੋ ਐਵੀਡੈਂਸ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਉਸ ਨੂੰ ਅਸੀਂ ਸੈਲਫ ਰਿਫਲੈਕਸ਼ਨ ਆਖਦੇ ਹਾਂ। ਰਿਫਲੈਕਸ਼ਨ ਆਰ ਦੋਜ਼ ਆਈਟਮਸ ਆਫ ਐਵੀਡੈਂਸ ਵਿਚ ਆਰ ਪ੍ਰੀਪੇਅਰਡ ਸਪੈਸ਼ਲੀ ਫॉर द portfolio such as the participants reflection on their learning or choices that is reports of debate, seminar, presentation, CCA reports which can appear at the different stages in the learning process. It might be in the formative or summative in nature. ਇਸ ਤਰ੍ਹਾਂ ਜਿਹੜੀਆਂ ਹੈਗੀਆਂ ਨੇ ਇਹ ਸਾਰੀਆਂ ਜਾਂ ਇਹਨਾਂ ਵਿੱਚੋਂ ਕੁਝ ਜਿਹੜੇ ਹੈਗੇ ਨੇ ਤੱਥ ਉਹ ਜਿਹੜੇ ਹੈ ਸਟੂਡੈਂਟ ਆਪਣੇ ਪੋਰਟਫੋਲੀਓ ਵਿੱਚ ਐਵੀਡੈਂਸ ਦੇ ਤੌਰ 'ਤੇ ਸ਼ਾਮਲ ਕਰ ਸਕਦਾ ਹੈ ਅਤੇ ਇਹ ਸਟੂਡੈਂਟ ਦੇ ਵੱਖ-ਵੱਖ ਬਿਹੇਵੀਅਰ ਡੋਮੇਨਸ ਨਾਲ ਰਿਲੇਟਡ ਜਿਹੜੀਆਂ ਹਨ ਸੂਚਨਾਵਾਂ ਉਹ ਜਿਹੜੇ ਹੈ ਅਧਿਆਪਕ ਜਾਂ ਵੈਲੂਏਟਰ ਨੂੰ ਵੱਖ-ਵੱਖ ਡਿਗਰੀ ਦੇ ਲਰਨਿੰਗ ਪ੍ਰੋਸੈਸ ਦੇ ਫੇਜ਼ਸ ਦੇ ਬਾਰੇ ਵਿੱਚ ਪ੍ਰੋਵਾਈਡ ਕਰਵਾਉਂਦਾ ਹੈ। ਇਹ ਜਾਣਨ ਦੀ ਕੋਸ਼ਿਸ਼ ਕਰੀਏ ਕਿ ਕਿਸੇ ਪਰਟੀਕੂਲਰ ਜਿਹੜਾ ਹੈ ਐਵੀਡੈਂਸ ਹੈ ਉਸ ਦੀ ਪੋਰਟਫੋਲੀਓ ਵਿੱਚ ਜਿਹੜੀ ਵੇਟੇਜ ਜਾਂ ਜਿਹੜੀ ਹੈ ਉਹ ਕਿਸ ਪ੍ਰਕਾਰ ਦੀ ਰਹੇਗੀ ਤਾਂ ਅਸੀਂ ਆਮ ਤੌਰ 'ਤੇ ਜਿਵੇਂ ਪਿਛਲੀ ਵੀਡੀਓ ਵਿੱਚ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੀਆਂ ਐਵੀਡੈਂਸਿਸ ਨੇ ਉਹ ਮੁੱਖ ਰੂਪ ਵਿੱਚ ਜਿਹੜੀਆਂ ਹੈ 3 ਤਰ੍ਹਾਂ ਦੀਆਂ ਸਟੂਡੈਂਟ ਐਕਟੀਵਿਟੀ ਜਿਹੜੀਆਂ ਨੇ ਉਹਨਾਂ ਨੂੰ ਐਵੀਡੈਂਟ ਕਰਦੀਆਂ ਨੇ ਜਿਨ੍ਹਾਂ ਵਿੱਚ ਫਸਟ ਜਿਹੜੀ ਹੈ ਉਸ ਨੂੰ ਅਸੀਂ ਥਿੰਕਿੰਗ ਲੌਗ ਜਾਂ ਅਸੀਂ ਕੋਗਨੇਟਿਵ ਜਿਹੜੀ ਹੈ ਡੋਮੇਨਸ ਨਾਲ ਰਿਲੇਟਡ ਐਵੀਡੈਂਸਿਸ ਆਖਦੇ ਹਾਂ। ਇਹਨਾਂ ਵਿੱਚ ਰੀਜ਼ਨਿੰਗ, ਰੈਸ਼ਨਲਿਜ਼ਮ, ਕ੍ਰੀਏਟੀਵਿਟੀ ਔਰ ਇਨੋਵੇਸ਼ਨ ਜਿਹੜੀ ਹੈ ਸ਼ਾਮਲ ਹੁੰਦੀ ਹੈ ਅਤੇ ਇਹਨਾਂ ਨੂੰ ਅਸੀਂ ਜਦੋਂ ਜਿਹੜਾ ਹੈ ਇਸ ਦੀ ਐਵੀਡੈਂਸ ਜਿਹੜੀ ਹੈ ਉਸ ਨੂੰ ਕਲੈਕਟ ਕਰਨ ਦੇ ਲਈ ਆਮ ਤੌਰ ਦੇ ਉੱਪਰ ਹਾਊਸ ਟੈਸਟ, ਕਲਾਸ ਟੈਸਟ, ਸਮੈਸਟਰ ਐਗਜ਼ਾਮ, ਇੰਟਰਨਲ ਅਸੈਸਮੈਂਟ ਔਰ ਜਿਹੜੇ ਹੈ ਐਕਸਟਰਨਲ ਐਗਜ਼ਾਮੀਨੇਸ਼ਨ ਇਸ ਟੂਲਸ ਦੀ ਵਰਤੋਂ ਕਰਦੇ ਹਾਂ ਅਤੇ ਇਹਨਾਂ ਦੀ ਜਿਹੜੀ ਵੇਟੇਜ ਹੈ ਉਹ ਫੋਰਮੇਟਿਵ ਅਸੈਸਮੈਂਟ 1 ਔਰ ਫੋਰਮੇਟਿਵ ਅਸੈਸਮੈਂਟ 2 ਦੇ ਰੂਪ ਵਿੱਚ ਕੀਤੀ ਜਾਂਦੀ ਹੈ ਅਤੇ ਇਸ ਦੇ ਵਾਸਤੇ ਜਿਹੜਾ ਅਸੈਸਮੈਂਟ ਕ੍ਰਾਈਟੀਰੀਅਨ ਹੈ ਉਹ ਜਾਂ ਟੂਲ ਹੈ ਉਸ ਨੂੰ ਅਸੀਂ ਰੂਬਰਿਕਸ ਜਾਂ ਪੀਅਰ ਅਸੈਸਮੈਂਟ, ਇੰਟਰਨਲ ਅਸੈਸਮੈਂਟ, ਐਕਸਟਰਨਲ ਐਗਜ਼ਾਮੀਨੇਸ਼ਨ ਦੇ ਰੂਪ ਵਿੱਚ ਜਿਹੜਾ ਹੈ ਕਰਦੇ ਹਾਂ ਅਤੇ ਇਸ ਦੀ ਟੋਟਲ ਵੇਟੇਜ ਜਿਹੜੀ ਹੈ ਉਹ 40 ਜਿਹੜੀ ਹੈ % ਆਫ ਦਾ ਟੋਟਲ ਮਾਰਕਸ ਰਹਿੰਦੀ ਹੈ। ਦੂਸਰੇ ਪਾਸੇ ਜਿਹੜੀਆਂ ਅਸੀਂ ਰਿਫਲੈਕਟਿਵ ਜਰਨਲ ਜਾਂ ਜਿਹਨਾਂ ਨੂੰ ਅਸੀਂ ਕੋਗਨੇਟਿਵ ਔਰ ਸਾਈਕੋਮੋਟਰ ਸਕਿੱਲਸ ਨਾਲ ਰਿਲੇਟਡ ਆਖਦੇ ਹਾਂ ਇਹਨਾਂ ਨੂੰ ਅਸੀਂ 2 ਭਾਗਾਂ ਵਿੱਚ ਜਿਹੜਾ ਹੈ ਪੋਰਟਫੋਲੀਓ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੇ ਵਿੱਚ ਪ੍ਰੈਜੈਂਟੇਸ਼ਨ ਔਰ ਸਬਮਿਸ਼ਨਸ ਹੁੰਦੀਆਂ ਹਨ। ਪ੍ਰੈਜੈਂਟੇਸ਼ਨ ਦੇ ਵਿੱਚ ਤੁਹਾਡਾ ਜਿਹੜਾ ਹੈ ਕਲਾਸਰੂਮ ਪ੍ਰੈਜੈਂਟੇਸ਼ਨਸ ਪਲੱਸ ਗਰਾਊਂਡ ਐਕਟੀਵਿਟੀਜ਼ ਰਿਲੇਟਡ ਪ੍ਰੈਜੈਂਟੇਸ਼ਨਸ ਹੋਇਆ ਕਰਦੀਆਂ ਨੇ ਜਦੋਂ ਕਿ ਸਬਮਿਸ਼ਨ ਦੇ ਵਿੱਚ ਤੁਹਾਡੀਆਂ ਜਿਹੜੀਆਂ ਨੇ ਰਿਟਨ ਅਸਾਈਨਮੈਂਟਸ, ਪ੍ਰੋਜੈਕਟ ਰਿਪੋਰਟਸ ਪਲੱਸ ਜਿਹੜਾ ਹੈ ਤੁਹਾਡਾ CV ਜਿਹੜਾ ਹੈ ਉਸ ਨੂੰ ਸ਼ਾਮਲ ਕੀਤਾ ਜਾਂਦਾ ਹੈ। ਜਿਹੜੀਆਂ ਟਾਈਪ ਆਫ ਐਵੀਡੈਂਸਿਸ ਦੇ ਵਿੱਚ ਅਸੀਂ CV, ਅਸਾਈਨਮੈਂਟਸ, ਪ੍ਰੈਜੈਂਟੇਸ਼ਨ ਔਰ ਪਰਫੋਰਮੈਂਸ ਜਿਹੜੀ ਹੈ ਉਸ ਨੂੰ ਸ਼ਾਮਲ ਕਰਦੇ ਹਾਂ ਅਤੇ ਇਸ ਦਾ ਜਿਹੜਾ ਨੇਚਰ ਹੈ ਉਹ ਸਮੇਟਿਵ ਹੋਣ ਕਾਰਨ ਅਸੀਂ ਇਸ ਨੂੰ S1 ਅਤੇ S2 ਵਿੱਚ ਜਿਹੜਾ ਹੈ ਇਨਕਲੂਡ ਕਰਦੇ ਹਾਂ ਅਤੇ ਇਹਨਾਂ ਦੀ ਟੋਟਲ ਵੇਟੇਜ ਜਿਹੜੀ ਹੈ 15% ਪਲੱਸ 30% ਹੋਇਆ ਕਰਦੀ ਹੈ ਜਦੋਂ ਕਿ ਇਹਨਾਂ ਵਾਸਤੇ ਜਿਹੜੀ ਹੈ ਅਸੈਸਮੈਂਟ ਟੈਕਨੀਕਸ ਉਹ ਜਿਹੜੀਆਂ ਨੇ ਰੂਬਰਿਕਸ, ਪੀਅਰ ਅਸੈਸਮੈਂਟ, ਟੀਚਰ ਸਟੇਟਮੈਂਟਸ ਐਂਡ ਅਬਜ਼ਰਵੇਸ਼ਨ ਜਿਹੜੀਆਂ ਨੇ ਉਹ ਰਿਹਾ ਕਰਦੀਆਂ ਹਨ। ਜਦੋਂ ਕਿ ਅਸੀਂ ਰਿਫਲੈਕਟਿਵ ਜਰਨਲ ਪਾਰਟ 2 ਦੇ ਵਿੱਚ ਜਿਹੜੀ ਹੈ ਪਾਰਟੀਸਪੇਸ਼ਨ ਨੂੰ ਸ਼ਾਮਲ ਕਰਦੇ ਹਾਂ ਜਿਹਦੇ ਵਿੱਚ ਅਸੀਂ ਕਮਿਊਨੀਕੇਸ਼ਨ ਸਕਿੱਲਡ ਜਿਨ੍ਹਾਂ ਨੂੰ ਅਸੀਂ ਡਿਬੇਟ, ਡਿਕਲੇਮੇਸ਼ਨ ਜਾਂ ਜਿਹੜਾ ਹੈ ਕਿਸੇ
ਤਰ੍ਹਾਂ ਦੀ ਪ੍ਰੈਜੈਂਟੇਸ਼ਨ ਦੇ ਰੂਪ ਵਿੱਚ ਦੇਖਦੇ ਹਾਂ। ਅਤੇ ਦੂਸਰੇ ਪਾਸੇ ਜਿਹੜਾ ਸੈਕਿੰਡ ਪਾਰਟ ਹੈ ਉਸ ਵਿੱਚ ਅਸੀਂ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਸ਼ਨ ਜਿਹੜੀ ਹੈ ਜਾਂ ਸਪੋਰਟਸ ਐਕਟੀਵਿਟੀ ਦੇ ਵਿੱਚ ਪਾਰਟੀਸਪੇਸ਼ਨ ਜਿਹੜੀ ਹੈ ਉਸਨੂੰ ਕਮਿਊਨਿਟੀ ਵਰਕ ਜਾਂ ਸੋਸ਼ਲ ਵਰਕ ਦੇ ਵਿੱਚ ਜਿਹੜੀ ਪਾਰਟੀਸਪੇਸ਼ਨ ਹੈ ਉਸ ਨੂੰ ਸ਼ਾਮਲ ਕਰਦੇ ਹਾਂ। ਤਾਂ ਇਸ ਦੀਆਂ ਜਿਹੜੀਆਂ ਐਵੀਡੈਂਸਿਸ ਨੇ ਉਹ ਪਾਰਟੀਸਪੇਸ਼ਨ ਸਰਟੀਫਿਕੇਟਸ ਜਾਂ ਪ੍ਰੈਜੈਂਟੇਸ਼ਨ ਅਵਾਰਡਸ ਦੇ ਰੂਪ ਵਿੱਚ ਸ਼ਾਮਲ ਕੀਤੀਆਂ ਜਾਂਦੀਆਂ ਹਨ। ਅਤੇ ਇਹਨਾਂ ਦੀ ਟੋਟਲ ਵੇਟੇਜ ਹੈ ਉਸ ਨੂੰ ਅਸੀਂ ਸਮੇਟਿਵ ਅਸੈਸਮੈਂਟ 3 ਸਮੇਟਿਵ ਅਸੈਸਮੈਂਟ 4 ਦੇ ਰੂਪ ਵਿੱਚ ਸ਼ਾਮਲ ਕਰਦੇ ਹਾਂ। ਅਤੇ ਇਹ 10+10% ਜਿਹੜੀ ਹੈਗੀ ਹੈ ਵੇਟੇਜ ਦੇ ਨਾਲ ਸ਼ਾਮਲ ਕੀਤੀਆਂ ਜਾਂਦੀਆਂ ਹਨ। ਅਤੇ ਇਹਨਾਂ ਵਿੱਚ ਵੀ ਜਿਹੜਾ ਟੂਲ ਹੈ ਉਹ ਰੂਬਰਿਕਸ ਟੀਚਰ ਸਟੇਟਮੈਂਟਸ ਅਬਜ਼ਰਵੇਸ਼ਨ ਜਿਹੜੀਆਂ ਨੇ ਜਾਂ ਪੀਅਰ ਅਬਜ਼ਰਵੇਸ਼ਨ ਜਿਹੜੀਆਂ ਨੇ ਉਹਨਾਂ ਦੇ ਰੂਪ ਵਿੱਚ ਸ਼ਾਮਲ ਕੀਤੀ ਜਾਂਦੀ ਹੈ, ਜਦੋਂ ਕਿ ਇਸ ਦੀ ਟੋਟਲ ਵੇਟੇਜ ਜਿਹੜੀ ਹੈ ਉਹ 20% ਰਹਿੰਦੀ ਹੈ। ਉਸ ਤੋਂ ਬਾਅਦ ਮੀਟਾਕੋਗਨੀਟਿਵ ਪ੍ਰੋਸੈਸਿਸ ਜਿਹਨਾਂ ਨੂੰ ਅਸੀਂ ਜਿਹੜੇ ਹੈ ਇਫੈਕਟਿਵ ਡੋਮੇਨ ਨਾਲ ਵਿੱਚ ਸ਼ਾਮਲ ਕਰਦੇ ਹਾਂ, ਉਹਦੇ ਵਿੱਚ ਐਕਸਪ੍ਰੈਸ਼ਨਸ, ਫੇਥ, ਆਈਡੀਆ, ਬਲੀਵਸ ਜਿਹੜੇ ਹੈ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ। ਅਤੇ ਇਹਨਾਂ ਦੇ ਵਾਸਤੇ ਜਿਹੜੀਆਂ ਐਵੀਡੈਂਸਿਸ ਨੇ ਉਹ ਵਾਈਵਾ ਵਾਇਸ ਜਾਂ ਨਰੇਸ਼ਨ ਜਾਂ ਸੈਲਫ ਆਡੀਓ ਜਾਂ ਬਲੂ ਪ੍ਰਿੰਟਸ ਦੇ ਰੂਪ ਵਿੱਚ ਸ਼ਾਮਲ ਕੀਤੇ ਜਾਂਦੇ ਹਨ। ਅਤੇ ਇਹਨਾਂ ਨੂੰ ਅਸੀਂ SA3 SA4 ਦੇ ਰੂਪ ਵਿੱਚ ਹੀ ਸ਼ਾਮਲ ਕਰਦੇ ਹਾਂ। ਅਤੇ ਇਹਨਾਂ ਦੀ ਵੇਟੇਜ 5+5 ਜਿਹੜੀ ਹੈ ਟੋਟਲ 10% ਰਹਿੰਦੀ ਹੈ। ਅਤੇ ਇਹਨਾਂ ਵਾਸਤੇ ਜਿਹੜੀ ਹੈਗੀ ਹੈ ਟੂਲ ਜਿਹੜੇ ਨੇ ਉਹ ਰੂਬਰਿਕਸ, ਪੀਅਰ ਅਸੈਸਮੈਂਟ, ਸੈਲਫ ਅਬਜ਼ਰਵੇਸ਼ਨ ਔਰ ਟੀਚਰ ਅਬਜ਼ਰਵੇਸ਼ਨ ਦੇ ਰੂਪ ਵਿੱਚ ਸ਼ਾਮਲ ਕੀਤੇ ਜਾਂਦੇ ਹਨ। ਹੁਣ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸੇ ਪੋਰਟਫੋਲੀਓ ਦੇ ਜਿਹੜੇ ਐਸੈਂਸ਼ੀਅਲ ਐਲੀਮੈਂਟਸ ਨੇ ਉਹ ਕੀ ਹੋਇਆ ਕਰਦੇ ਹਨ। ਕਿਸੇ ਵੀ ਪੋਰਟਫੋਲੀਓ ਨੂੰ ਡਿਜ਼ਾਈਨ ਕਰਨ ਦੇ ਲਈ ਸਭ ਤੋਂ ਪਹਿਲਾਂ ਜਿਹੜਾ ਹੈਗਾ ਆਊਟਰ ਕਵਰ ਜਿਹੜਾ ਹੈ ਇਸ ਨੂੰ ਅਸੀਂ ਕਵਰ ਲੈਟਰਸ ਆਖਦੇ ਹਾਂ, ਉਸ ਨੂੰ ਸ਼ਾਮਲ ਕੀਤਾ ਜਾਂਦਾ ਹੈ। ਕਵਰ ਲੈਟਰ ਜਿਹੜਾ ਹੈ ਇਹ ਸਾਨੂੰ ਜਿਹੜਾ ਹੈਗਾ ਪੋਰਟਫੋਲੀਓ ਦੇ ਆਥਰ ਦੇ ਬਾਰੇ ਵਿੱਚ ਇਨਫੋਰਮੇਸ਼ਨ ਦਿੰਦਾ ਹੈ। ਅਤੇ ਇਹ ਪੋਰਟਫੋਲੀਓ ਦੀ ਜਿਹੜੇ ਕੰਟੈਂਟ ਦੀ ਬਰੀਫਿੰਗ ਜਿਹੜੀ ਹੈ ਉਹ ਸਾਨੂੰ ਦਿਆ ਕਰਦਾ ਹੈ। ਅਤੇ ਨਾਲ ਦੀ ਨਾਲ ਇਹ ਸਟੂਡੈਂਟ ਦੀ ਜਿਹੜੀ ਹੈ ਲਰਨਿੰਗ ਪ੍ਰੋਗਰੈਸ ਜਿਹੜੀ ਹੈ ਉਸ ਦੇ ਬਾਰੇ ਵਿੱਚ ਜਿਹੜਾ ਹੈ ਵਿਜ਼ੂਅਲ ਇੰਡੀਕੇਸ਼ਨਸ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਦਾ ਹੈ। ਅਤੇ ਇਹ ਜਿਹੜਾ ਹੈ ਕਿਸੇ ਕਵਰ ਲੈਟਰ ਜਿਹੜਾ ਹੈ ਕਿਸੇ ਪੋਰਟਫੋਲੀਓ ਦੀ ਜਿਹੜੀ ਹੈ ਸਮਰੀ ਜਿਹੜੀ ਹੈ ਉਸ ਨੂੰ ਜਿਹੜਾ ਹੈ ਪਿਕਟੋਰੀਅਲ ਰੂਪ ਵਿੱਚ ਜਿਹੜਾ ਹੈ ਐਵੀਡੈਂਟ ਕਰਦਾ ਹੈ। ਜਿਵੇਂ ਕਿ ਅਸੀਂ ਇਸ ਸਲਾਈਡ ਦੇ ਵਿੱਚ ਇੱਕ ਜਿਹੜਾ ਹੈ ਪੋਰਟਫੋਲੀਓ ਉਸ ਦਾ ਕਵਰ ਪੇਜ ਜਿਹੜਾ ਹੈ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਨਾਲ ਦੀ ਨਾਲ ਅਸੀਂ ਜਿਹੜਾ ਹੈ ਉਸ ਦੇ ਕਵਰ ਪੇਜ ਦੇ ਜਿਹੜੇ ਹੈ ਮਟੀਰੀਅਲ ਜਿਹਦੇ ਵਿੱਚ ਅਸੀਂ ਨੇਮ ਆਫ ਦਾ ਕੈਂਡੀਡੇਟ ਜਿਸ ਨੂੰ ਅਸੀਂ ਆਥਰ ਆਖਦੇ ਹਾਂ, ਡੇਟ ਆਫ ਸਬਮਿਸ਼ਨ ਉਸ ਨੂੰ ਔਰ ਪਲੱਸ ਟਾਈਟਲ ਆਫ ਦਾ ਪ੍ਰੋਗਰਾਮ ਜਿਸ ਦੇ ਵਿੱਚ ਅਸੀਂ ਕੋਰਸ ਵਰਕ ਆਖਦੇ ਹਾਂ, ਇੰਸਟਰਕਟਰ ਜਿਸ ਨੂੰ ਸਬਮਿਟ ਕੀਤਾ ਜਾਏਗਾ, ਡਿਪਾਰਟਮੈਂਟ ਜਿਸ ਦੇ ਵਿੱਚ ਸਬਮਿਟ ਕੀਤਾ ਜਾਏਗਾ, ਅਤੇ ਜਿਸ ਐਫੀਲੀਏਟਡ ਇੰਸਟੀਟਿਊਟ ਨਾਲ ਰਿਲੇਟਡ ਹੈ ਅਸੀਂ ਉਸ ਸਾਰੀ ਡਿਟੇਲ ਨੂੰ ਇਸ ਵਿੱਚ ਸ਼ਾਮਲ ਕਰਦੇ ਹਾਂ। ਔਰ ਇਹ ਇੱਕ ਬਹੁਤ ਹੀ ਜ਼ਰੂਰੀ ਗੱਲ ਧਿਆਨ ਵਿੱਚ ਰੱਖਣ ਵਾਲੀ ਇਸ ਬਾਰੇ ਵਿੱਚ ਹੁੰਦੀ ਹੈ ਕਿ ਜਿਹੜਾ ਕਿਸੇ ਵੀ ਪੋਰਟਫੋਲੀਓ ਦਾ ਕਵਰ ਲੈਟਰ ਹੈ ਉਹ ਕਿਸੇ ਪੋਰਟਫੋਲੀਓ ਦੇ ਕੰਪਲੀਸ਼ਨ ਦੇ ਐਂਡ ਦੇ ਵਿੱਚ ਜਿਹੜਾ ਹੈ ਉਹ ਤਿਆਰ ਕੀਤਾ ਜਾਂਦਾ ਹੈ, ਪਰ ਇਸ ਨੂੰ ਸਭ ਤੋਂ ਪਹਿਲੇ ਪੇਜ ਦੇ ਰੂਪ ਵਿੱਚ ਜਿਹੜਾ ਹੈ ਪੋਰਟਫੋਲੀਓ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਪੋਰਟਫੋਲੀਓ ਦਾ ਜਿਹੜਾ ਸੈਕਿੰਡ ਐਲੀਮੈਂਟ ਹੈ ਉਸ ਨੂੰ ਅਸੀਂ ਟੇਬਲ ਆਫ ਕੰਟੈਂਟ ਆਖਦੇ ਹਾਂ। ਟੇਬਲ ਆਫ ਕੰਟੈਂਟ ਜਿਹੜਾ ਹੈ ਇਹ ਸਾਨੂੰ ਜਿਹੜਾ ਕਿਸੇ ਪੋਰਟਫੋਲੀਓ ਦੇ ਕੰਟੈਂਟ ਦੀ ਜਿਹੜੀ ਹੈ ਓਵਰਵਿਊ ਔਰ ਉਸ ਦੀ ਲੋਕੇਸ਼ਨ ਭਾਵ ਉਸਦਾ ਪੇਜ ਨੰਬਰ ਜਾਂ ਜਿਹੜੀ ਹੈ ਉਹਦੀ ਇੰਡੈਕਸਿੰਗ ਜਿਹੜੀ ਹੈ ਉਸ ਬਾਰੇ ਜਾਣਕਾਰੀ ਦਿੰਦਾ ਹੈ। ਟੇਬਲ ਆਫ ਕੰਟੈਂਟ ਜਿਹੜਾ ਹੈ ਜੇਕਰ ਸਕਿਲਫੁਲੀ ਔਰਗਨਾਈਜ਼ ਕੀਤਾ ਜਾਵੇ ਤਾਂ ਇਹ ਜਿਹੜਾ ਹੈ ਕਿ ਪ੍ਰੈਜੈਂਟੇਸ਼ਨ ਦੇ ਵਿੱਚ ਐਵੀਡੈਂਟ ਜਿਹੜੀਆਂ ਐਵੀਡੈਂਸਿਸ ਨੇ ਉਹਨਾਂ ਦੀ ਕੋਹਰੈਂਟਸ ਜਾਂ ਉਹਨਾਂ ਦੀ ਸੀਕੁਐਂਸ ਜਿਹੜੀ ਹੈ ਉਸ ਨੂੰ ਐਗਜ਼ੀਬਿਟ ਕਰਦਾ ਹੈ। ਅਤੇ ਇਹ ਰੀਡਰਸ ਜਿਹੜਾ ਹੈ ਜਾਂ ਜਿਹੜਾ ਪ੍ਰੈਜੈਂਟਰ ਹੈ ਉਸ ਨੂੰ ਜਿਹੜੇ ਮੇਨ ਜਿਹੜੇ ਸਪੈਸੀਫਿਕ ਆਰਟੀਫੈਕਟਸ ਨੇ ਉਹਨਾਂ ਨੂੰ ਕੁਇਕਲੀ ਐਕਸੈਸ ਕਰਨ ਦੇ ਲਈ ਜਿਹੜਾ ਹੈ ਜਾਂ ਲੋਕੇਟ ਕਰਨ ਦੇ ਲਈ ਜਿਹੜੀ ਹੈ ਐਬਿਲਿਟੀ ਪ੍ਰੋਵਾਈਡ ਕਰਦਾ ਹੈ। ਅਤੇ ਫਰੈਂਡਸ ਤੁਸੀਂ ਇਸ ਸਲਾਈਡ ਦੇ ਵਿੱਚ ਦੇਖ ਰਹੇ ਹੋ ਕਿ ਜਿਹੜਾ ਕੰਟੈਂਟ ਹੈ ਉਸ ਨੂੰ ਅਸੀਂ ਜਿਹੜਾ ਈ ਫੋਰਮ ਦੇ ਵਿੱਚ ਜਿਹੜਾ ਹੈ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਨਾਲ ਨਾਲ ਜਦੋਂ ਅਸੀਂ ਟੇਬਲ ਆਫ ਕੰਟੈਂਟ ਜਿਹੜਾ ਹੈ ਉਸ ਨੂੰ ਦੇਖਦੇ ਹਾਂ ਤਾਂ ਉਸ ਦੀ ਜਿਹੜਾ ਹੈ ਫਸਟ ਜਿਹੜੀ ਐਂਟਰੀ ਹੈ ਉਸ ਨੂੰ ਅਸੀਂ ਇੰਟਰੋਡਕਟਰੀ ਜਾਂ ਐਗਜੈਕਟਿਵ ਸਮਰੀ ਆਖਦੇ ਹਾਂ, ਜਿਹੜੀ ਕਿ ਇਸ ਦਾ ਹਿੱਸਾ ਬਣਦੀ ਹੈ। ਅਤੇ ਦੂਸਰੇ ਜਿਹੜਾ ਸੈਕਿੰਡ ਐਂਟਰੀ ਜਿਹੜੀ ਹੈ ਉਸ ਨੂੰ ਅਸੀਂ ਸਟੂਡੈਂਟ ਬਾਇਓਡਾਟਾ ਜਾਂ ਅਸੀਂ ਇਸ ਨੂੰ ਪਰਸਨਲ ਇਨਫੋਰਮੇਸ਼ਨ ਆਖਦੇ ਹਾਂ, ਜਿਹਦੇ ਵਿੱਚ ਅਸੀਂ ਉਸ ਦੀਆਂ ਪਰਸਨਲ ਸਟੇਟਮੈਂਟ, ਉਸ ਦਾ ਵਿਜ਼ਨ, ਉਸ ਦੀ ਫਿਲੋਸਫੀ, ਉਸ ਦਾ ਰਿਜ਼ਿਊਮੇ, ਉਸ ਦਾ ਲੈਟਰ ਆਫ ਰੈਫਰੈਂਸ, ਉਸ ਦੀ ਕ੍ਰੈਡੈਂਸ਼ੀਅਲ ਔਰ ਉਸ ਦੀਆਂ ਟਰਾਂਸਕ੍ਰਿਪਸ਼ਨ ਜਾਂ ਕਾਲਜ ਜਾਂ ਯੂਨੀਵਰਸਿਟੀ ਰਿਲੇਟਡ ਜਿਹੜੀਆਂ ਹਨ ਆਇਡੈਂਟੀਟੀਜ਼ ਉਹਨਾਂ ਨੂੰ ਇਹਦੇ ਵਿੱਚ ਇਨਕਲੂਡ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਜਿਹੜਾ ਹੈ ਅਗਲੀ ਐਂਟਰੀ ਜਿਹੜੀ ਹੈ ਉਹ ਇਸ ਵਿੱਚ ਪ੍ਰੋਫੈਸ਼ਨਲ ਸਟੈਂਡਰਡਸ ਦੀ ਹੋਇਆ ਕਰਦੀ ਹੈ। ਪ੍ਰੋਫੈਸ਼ਨਲ ਸਟੈਂਡਰਡਸ ਦਾ ਭਾਵ ਹੈ ਕਿ ਆਰਟੀਫੈਕਟਸ ਜਿਹੜੇ ਹਨ, ਕੰਪੋਨੈਂਟ ਜਿਹੜੇ ਡਾਕੂਮੈਂਟਸ ਜਿਹੜੇ ਹੈਗੇ ਆ ਦਿੱਤੇ ਗਏ ਹਨ ਉਹਨਾਂ ਦੀ ਐਂਟਰੀ ਜਿਹੜੀ ਹੈ ਉਹ ਉਸ ਨੂੰ ਰਿਫਲੈਕਟ ਕੀਤਾ ਜਾਂਦਾ ਹੈ। ਅਤੇ ਜਿਹੜੀ ਹੈ ਉਸ ਤੋਂ ਬਾਅਦ ਫੋਰਥ ਐਂਟਰੀ ਹੈ ਉਸ ਨੂੰ ਅਸੀਂ ਲਿਸਟ ਆਫ ਆਰਟੀਫੈਕਟਸ ਆਖਦੇ ਹਾਂ, ਜਿਹੜੀ ਕਿ ਅਸੀਂ ਅੱਗੇ ਜਾ ਕੇ ਡਿਟੇਲ ਦੇ ਵਿੱਚ ਡਿਸਕਸ ਵੀ ਕਰਾਂਗੇ। ਔਰ ਫਿਫਥ ਜਿਹੜੀ ਲਾਸਟ ਐਂਟਰੀ ਹੈ ਉਸ ਨੂੰ ਅਸੀਂ ਰਿਫਲੈਕਸ਼ਨਸ ਆਖਦੇ ਹਾਂ, ਜਿਸ ਨੂੰ ਅਸੀਂ ਕਹਿੰਦੇ ਹਾਂ ਜਿਹੜਾ ਹੈ ਕਿਸੇ ਪੋਰਟਫੋਲੀਓ ਦੇ ਫੋਰਮੇਟਿਵ ਅਤੇ ਸਮੇਟਿਵ ਜਿਹੜੀ ਹੈਗੀ ਹੈ ਅਸੈਸਮੈਂਟ ਦੀ ਬਾਰੇ ਵਿੱਚ ਟੀਚਰ ਦੇ ਜਿਹੜਾ ਹੈ ਸਟੈਂਡਰਡ ਰਿਫਲੈਕਸ਼ਨ ਜਿਹੜੀਆਂ ਨੇ ਉਸ ਨੂੰ ਇਹਦੇ ਵਿੱਚ ਸ਼ਾਮਿਲ ਕੀਤਾ ਜਾਂਦਾ।
ਇਹਨਾਂ ਦੋ ਸਲਾਈਡ ਦੇ ਵਿੱਚ ਅਸੀਂ ਜਿਹੜਾ ਹੈਗਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਟੇਬਲ ਆਫ ਕੰਟੈਂਟ ਨੇ ਉਹਨਾਂ ਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਟੀਚਰ ਐਂਡ ਫਸਟ ਸਲਾਈਡ ਦੇ ਵਿੱਚ ਅਸੀਂ ਜਿਹੜਾ ਹੈ ਸਟੂਡੈਂਟ ਪ੍ਰੋਫੈਸ਼ਨਲ ਜਿਹੜਾ ਪੋਰਟਫੋਲੀਓ ਟੇਬਲ ਆਫ ਕੰਟੈਂਟ ਜਿਹੜਾ ਉਸ ਨੂੰ ਸ਼ੋਅ ਕੀਤਾ, ਜਿਸ ਵਿੱਚ ਅਸੀਂ ਫਸਟ ਐਂਟਰੀ ਜਿਹੜੀ ਹੈ ਉਹ ਅਬਾਊਟ ਸੈਲਫ ਦਿਖਾਈ ਹੈ, ਸੈਕੰਡ ਐਂਟਰੀ ਸਟੂਡੈਂਟ ਮਿਸ਼ਨ ਵਿਜ਼ਨ ਔਰ ਜਿਹੜਾ ਹੈ ਰਿਜ਼ਿਊਮੇ ਬਾਰੇ ਹੈ, ਔਰ ਜਿਹੜੀ ਹੈ ਥਰਡ ਐਂਟਰੀ ਜਿਹੜੀ ਹੈ ਉਹ ਟੀਚਿੰਗ ਫਿਲੋਸਫੀ ਨਾਲ ਰਿਲੇਟਡ ਹੈ, ਔਰ ਉਸ ਤੋਂ ਬਾਅਦ 4th ਤੋਂ ਲੈ ਕੇ ਜਿਹੜੀਆਂ 10th ਤੱਕ ਦੀਆਂ ਐਂਟਰੀਜ਼ ਹਨ ਉਹ ਉਹਦੇ ਵਿੱਚ ਅਸੀਂ ਸਟੂਡੈਂਟਸ ਦੀ ਜਿਹੜੀ ਹੈਗੀ ਹੈ ਅਕੈਡਮਿਕ ਜਿਹੜੀਆਂ ਨੇ ਪ੍ਰੋਡਕਟਸ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਹੈ, ਜਦੋਂ ਕਿ ਅਸੀਂ ਜਿਹੜਾ ਹੈ 10th ਦੇ ਵਿੱਚ ਅਸੀਂ ਜਿਹੜੇ ਉਸ ਦੀਆਂ ਰਿਕਮੈਂਡੇਸ਼ਨ ਲੈਟਰ ਆਫ ਰਿਕਮੈਂਡੇਸ਼ਨ ਨੇ ਜਿਹੜੀਆਂ ਕਿ ਇੱਕ ਕਾਉਂਸਲਰ ਜਾਂ ਜਿਹੜਾ ਹੈ ਪਲੇਸਮੈਂਟ ਇੰਚਾਰਜ ਜਾਂ ਉਸਦੇ ਟਿਊਟਰ ਜਾਂ ਜਿਹੜਾ ਹੈ ਡਿਪਾਰਟਮੈਂਟ ਹੈਡ ਜਾਂ ਪ੍ਰਿੰਸੀਪਲ ਵੱਲੋਂ ਹੋਇਆ ਕਰਦੀਆਂ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਹੈ। 11th ਜਿਹੜੀ ਐਂਟਰੀ ਹੈ ਉਹਦੇ ਵਿੱਚ ਅਸੀਂ ਅਵਾਰਡ ਐਂਡ ਔਨਰਸ ਨੂੰ ਸ਼ਾਮਿਲ ਕੀਤਾ ਹੈ, ਜਿਹੜੇ ਉਸਦੇ ਕੋ ਕਰਿਕੂਲਰ ਐਕਟੀਵਿਟੀ ਨਾਲ ਸੰਬੰਧਿਤ ਹੋ ਸਕਦੇ ਹਨ ਜਾਂ ਅਕੈਡਮਿਕਸ ਨਾਲ ਸੰਬੰਧਿਤ ਹੋ ਸਕਦੇ ਹਨ। 12th ਐਂਟਰੀ ਜਿਹੜੀ ਹੈ ਉਸ ਵਿੱਚ ਅਸੀਂ ਜਿਹੜੀ ਹੈ ਟੀਚਿੰਗ ਅਵੈਲੂਏਸ਼ਨ ਬਾਏ ਟੀਚਰ ਐਂਡ ਬੋਰਡ ਜਿਹੜਾ ਹੈ ਉਸ ਨੂੰ ਸ਼ਾਮਿਲ ਕਰਦੇ ਹਾਂ, ਅਤੇ ਜਿਹੜੀ ਹੈ ਲਾਸਟ ਐਂਟਰੀ ਹੈ ਉਹਦੇ ਵਿੱਚ ਅਸੀਂ ਜਿਹੜਾ ਹੈ ਕਲਾਸਰੂਮ ਮੈਨੇਜਮੈਂਟ ਸਟ੍ਰੈਟਜੀ ਜਿਹੜੀਆਂ ਹਨ ਉਹਦੀ ਜਿਹੜੀ ਪ੍ਰੈਜੈਂਟੇਸ਼ਨ ਉਸ ਦੀਆਂ ਐਬਸੈਂਟ ਜਿਹੜੀ ਹੈ ਰੈਗੂਲੈਰਿਟੀ ਜਿਹੜੀ ਹੈ ਉਸ ਨੂੰ ਜਿਹੜਾ ਹੈ ਸ਼ਾਮਿਲ ਕਰਦੇ ਹਾਂ। ਸੈਕਿੰਡ ਸਲਾਈਡ ਦੇ ਵਿੱਚ ਅਸੀਂ ਜਿਹੜਾ ਹੈ ਪੋਰਟਫੋਲੀਓ ਦਾ ਜਿਹੜਾ ਹੈਗਾ ਫੋਰਮ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਸਿਮਿਲਰ ਜਿਹੜਾ ਹੈ ਕੰਟੈਂਟ ਨੂੰ ਸ਼ੋਅ ਕਰਦਾ ਹੈ। ਥਰਡ ਸਲਾਈਡ ਜਿਹੜੀ ਹੈ ਉਹ ਟੀਚਰ ਪ੍ਰੋਫੈਸ਼ਨਲ ਜਿਹੜਾ ਹੈ ਪੋਰਟਫੋਲੀਓ ਉਸ ਦੇ ਟੇਬਲ ਆਫ ਕੰਟੈਂਟ ਨੂੰ ਸ਼ੋਅ ਕਰਦੀ ਹੈ, ਜਿਹਦੇ ਵਿੱਚ ਅਸੀਂ ਫਸਟ ਦੇ ਵਿੱਚ ਜਿਹੜਾ ਹੈ ਐਂਟਰੀ ਜਿਹੜੀ ਹੈ ਉਹ ਟੀਚਰ ਕਰਿਕੂਲਰ ਵੀਟੇਜ ਦੀ ਦਿੱਤੀ ਹੈ, ਔਰ ਸੈਕਿੰਡ ਦੇ ਵਿੱਚ ਜਿਹੜਾ ਹੈ ਵਿਜ਼ਨ ਮਿਸ਼ਨ ਔਰ ਟੀਚਿੰਗ ਫਿਲੋਸਫੀ ਦੀ ਗੱਲ ਕੀਤੀ ਗਈ ਹੈ। ਵਿੱਚ ਅਸੀਂ ਜਿਹੜਾ ਹੈ ਸਟੂਡੈਂਟ ਕਮੈਂਟਸ ਅਤੇ ਸੈਂਪਲ ਆਫ ਰਿਮਾਰਕਸ ਜਿਹੜੇ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਹੈ। ਫੋਰਥ ਐਂਟਰੀ ਜਿਹੜੀ ਹੈ ਉਹ ਟੀਚਰ ਪ੍ਰੈਜੈਂਟੇਸ਼ਨ ਦੀ ਹੈ, ਜਿਸ ਨੂੰ ਅਸੀਂ ਕਲਾਸਰੂਮ ਪ੍ਰੈਜੈਂਟੇਸ਼ਨ ਆਖਦੇ ਹਾਂ। ਫਿਫਥ ਐਂਟਰੀ ਜਿਹੜੀ ਹੈ ਟੀਚਰ ਪਬਲੀਕੇਸ਼ਨ ਦੀ ਹੈ। ਸਿਕਸਥ ਐਂਟਰੀ ਜਿਹੜੀ ਹੈ ਉਹਦੀ ਅਕੰਪਲਿਸ਼ਮੈਂਟਸ ਦੀ ਹੈ। ਸੈਵਨਥ ਐਂਟਰੀ ਜਿਹੜਾ ਹੈ ਸਰਵਿਸ ਐਕਸਪੀਰੀਅੰਸ ਦੀ ਹੈ। 8th ਐਂਟਰੀ ਜਿਹੜੀ ਹੈ ਪ੍ਰੋਫੈਸ਼ਨਲ ਗਰੋਥ ਐਂਡ ਡਿਵੈਲਪਮੈਂਟ ਨਾਲ ਰਿਲੇਟਡ ਹੈ। 9th ਐਂਟਰੀ ਜਿਹੜੀ ਹੈ ਉਸ ਦੀ ਅਪਰੇਜ਼ਲ ਦੀ ਹੈ, ਜਿਸ ਨੂੰ ਅਸੀਂ ACRs ਆਖਦੇ ਹਾਂ। 10th ਐਂਟਰੀ ਜਿਹੜੀ ਹੈ ਉਸ ਵੱਲੋਂ ਜਿਹੜੇ ਹੈਗੇ ਆ ਇਨੀਸ਼ੀਏਟ ਕੀਤੇ ਪ੍ਰੋਜੈਕਟਸ ਦੀ ਹੈ ਜਾਂ ਕੰਪਲੀਟ ਕੀਤੇ ਪ੍ਰੋਜੈਕਟਸ ਦੀ ਹੈ। ਅਤੇ 11th ਐਂਟਰੀ ਜਿਹੜੀ ਹੈ ਉਹ ਗ੍ਰਾਂਟ ਕਲੇਮ ਔਰ ਗ੍ਰਾਂਟ ਯੂਟੀਲਾਈਜੇਸ਼ਨ ਨਾਲ ਰਿਲੇਟਡ ਹੈ, ਜਿਹੜੀ ਕਿ ਟੀਚਰ ਜਿਹੜਾ ਹੈ ਕਿਸੇ ਸੈਂਕਸ਼ਨ ਬੋਡੀ ਵੱਲੋਂ ਕਰਦਾ ਹੈ। ਔਰ 12th ਐਂਟਰੀ ਜਿਹੜੀ ਹੈ ਉਸ ਨੂੰ ਅਸੀਂ ਸੋਸ਼ਲ ਐਂਡ ਕਮਿਊਨਿਟੀ ਵਰਕ ਨਾਲ ਰਿਲੇਟਡ ਜਿਹੜੀ ਹੈ ਐਂਟਰੀ ਦੇ ਤੌਰ 'ਤੇ ਸ਼ਾਮਿਲ ਕੀਤਾ ਹੈ। ਔਰ 4th ਸਲਾਈਡ ਦੇ ਵਿੱਚ ਅਸੀਂ ਜਿਹੜਾ ਹੈ ਇਸ ਦਾ ਫਾਰਮ ਜਿਹੜਾ ਹੈ ਉਸ ਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਸ ਤਰ੍ਹਾਂ ਨਾਲ ਜਿਹੜਾ ਹੈ ਟੇਬਲ ਆਫ ਕੰਟੈਂਟ ਜਿਹੜਾ ਹੈ ਉਸ ਨੂੰ ਅਸੀਂ ਸਮਝ ਸਕਦੇ ਹਾਂ। ਫਰੈਂਡਸ, ਟੀਚਰ ਕਿਸੇ ਸਟੂਡੈਂਟ ਵੱਲੋਂ ਸਬਮਿਟ ਕੀਤੇ ਪੋਰਟਫੋਲੀਓ ਨੂੰ ਜਿਹੜਾ ਐਵੈਲੂਏਟ ਕਰਨ ਦੇ ਲਈ ਆਮ ਤੌਰ 'ਤੇ ਜਿਹੜਾ ਹੈ ਇਹ ਪ੍ਰੈਫਰ ਕਰਦਾ ਹੈ ਕਿ ਉਹ ਕਿਸੇ ਸਟੈਂਡਰਡ ਵੇਟੇਜ ਕ੍ਰਾਈਟੀਰੀਆ ਨੂੰ ਹੀ ਯੂਜ਼ ਕਰੇ, ਔਰ ਇਸ ਦੇ ਵਿੱਚ ਜਿਹੜਾ ਹੈ ਸਿਲੈਕਸ਼ਨ ਆਫ ਆਈਟਮ ਰਿਲੇਟਡ ਕ੍ਰਾਈਟੀਰੀਆ, ਵੇਟੇਜ ਸਟ੍ਰੈਟਜੀ ਕ੍ਰਾਈਟੀਰੀਆ ਔਰ ਸਕੇਲ ਆਫ ਰੇਟਿੰਗ ਜਿਹੜਾ ਹੈ ਉਹ ਸ਼ਾਮਿਲ ਹੁੰਦੇ ਹਨ। ਅਤੇ ਇਹਨਾਂ ਸਾਰਿਆਂ ਦੇ ਆਧਾਰ ਦੇ ਉੱਪਰ ਹੀ ਜਿਹੜਾ ਹੈ ਇੱਕ ਆਬਜੈਕਟਿਵ ਅਸੈਸਮੈਂਟ ਜਿਹੜੀ ਹੈ ਉਹ ਪੋਸੀਬਲ ਹੋ ਪਾਉਂਦੀ ਹੈ, ਕਿਉਂਕਿ ਸਟੈਂਡਰਡ ਜਿਹੜੇ ਹੈਗੇ ਆ ਸਕੇਲਸ ਜਾਂ ਵੇਟੇਜ ਸਟ੍ਰੈਟਜੀ ਜਿਹੜੀਆਂ ਨੇ ਉਹ ਕਿਸੇ ਤਰ੍ਹਾਂ ਦੀ ਜਿਹੜੀ ਬਾਈਸ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਹੈ ਸਬਜੈਕਟਿਵਿਟੀ ਉਸ ਨੂੰ ਇਸ ਦਾ ਹਿੱਸਾ ਬਣਨ ਤੋਂ ਨਹੀਂ ਦਿੰਦੇ। ਫੋਰਥ ਮੇਜਰ ਐਲੀਮੈਂਟ ਪੋਰਟਫੋਲੀਓ ਦਾ ਹੋਇਆ ਕਰਦਾ ਹੈ ਉਸ ਨੂੰ ਅਸੀਂ ਐਵੀਡੈਂਸਿਸ ਆਖਦੇ ਹਾਂ। ਜਿਵੇਂ ਕਿ ਅਸੀਂ ਪਹਿਲਾਂ ਵੀ ਜਾਣ ਚੁੱਕੇ ਹਾਂ, ਐਵੀਡੈਂਸਿਸ ਮੇਨ ਰੂਪ ਵਿੱਚ ਜਿਹੜੀਆਂ ਹੈਗੀਆਂ 5 ਤਰ੍ਹਾਂ ਦੀਆਂ ਹੁੰਦੀਆਂ ਨੇ, ਅਤੇ ਜਿਹੜੀ ਹੈ ਆਰਟੀਫੈਕਟਸ ਨੇ ਉਸ ਦੇ ਅੱਗੋਂ 3 ਸਬ ਡੋਮੇਨਸ ਹੁੰਦੀਆਂ ਨੇ। ਪਰ ਅਸੀਂ ਇੱਥੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਐਵੀਡੈਂਸਿਸ ਨੇ ਉਹਨਾਂ ਦਾ ਨੇਚਰ ਕਿਵੇਂ ਦਾ ਹੁੰਦਾ ਹੈ। ਫਰੈਂਡਸ, ਜਿਹੜਾ ਆਰਟੀਫੈਕਟਸ ਐਵੀਡੈਂਸਿਸ ਨੇ ਉਹ ਆਮ ਤੌਰ 'ਤੇ ਜਿਹੜੀਆਂ ਹੈਗੀਆਂ ਨੇ 2 ਤਰ੍ਹਾਂ ਦੇ ਨੇਚਰ ਦੀਆਂ ਹੋਇਆ ਕਰਦੀਆਂ ਨੇ। ਪਹਿਲੀ ਹੈ ਕੋਰ, ਜਿਸ ਨੂੰ ਅਸੀਂ ਮੈਂਡੇਟਰੀ ਐਵੀਡੈਂਸਿਸ ਆਖਦੇ ਹਾਂ, ਅਤੇ ਦੂਸਰੀ ਹੈ ਆਪਸ਼ਨਲ, ਜਿਸ ਨੂੰ ਅਸੀਂ ਚੋਇਸ ਬੇਸਡ ਐਵੀਡੈਂਸਿਸ ਆਖਦੇ ਹਾਂ। ਕੋਰ ਆਈਟਮਸ ਉਹ ਆਈਟਮਸ ਹੁੰਦੀਆਂ ਨੇ ਜਿਹੜੀਆਂ ਹਰ ਸਟੂਡੈਂਟ ਲਈ ਜਿਹੜਾ ਹੈ ਇੱਕ ਪਰਟੀਕੂਲਰ ਕੋਰਸ ਦੇ ਲਈ ਸਬਮਿਟ ਕਰਨੀਆਂ ਜ਼ਰੂਰੀ ਹੁੰਦੀਆਂ ਨੇ, ਜਿਹੜੀਆਂ ਕਿ ਸੈਸ਼ਨ ਵਰਕ ਦਾ ਹਿੱਸਾ ਹੁੰਦੀਆਂ ਨੇ, ਅਤੇ ਜਿਹੜਾ ਕਰਿਕੂਲਮ ਡਿਜ਼ਾਈਨ ਦੇ ਵਿੱਚ ਜਿਹੜਾ ਹੈ ਲਿਸਟਡ ਹੁੰਦੀਆਂ ਨੇ, ਔਰ ਇਹ ਸਭ ਲਈ ਕਾਮਨ ਹੋਇਆ ਕਰਦੀਆਂ ਨੇ। ਅਤੇ ਇਹਦੇ ਬਾਰੇ ਵਿੱਚ ਜਿਹੜਾ ਹੈ ਕਿਸੇ ਤਰ੍ਹਾਂ ਦੀ ਵੀ ਕੋਈ ਸਟੂਡੈਂਟ ਦੀ ਜਿਹੜੀ ਹੈ ਚੋਇਸ ਉਹ ਪ੍ਰੋਵਾਈਡ ਨਹੀਂ ਕੀਤੀ ਜਾਂਦੀ। ਦੂਸਰੇ ਪਾਸੇ ਆਪਸ਼ਨਲ ਆਈਟਮ ਜਿਹੜੀਆਂ ਨੇ ਉਹ ਅਜਿਹੀਆਂ ਆਈਟਮ ਹੁੰਦੀਆਂ ਨੇ ਜਿਹੜੀਆਂ ਸਟੂਡੈਂਟ ਚੋਇਸ ਦੇ ਉੱਪਰ ਬੇਸਡ ਹੁੰਦੀਆਂ ਨੇ, ਔਰ ਇਹਦੇ ਵਿੱਚ ਜਿਹੜਾ ਹੈ ਸਟੂਡੈਂਟ ਜਿਹੜਾ ਹੈ ਉਸ ਨੂੰ ਫਲੈਕਸੀਬਿਲਿਟੀ ਦੇ ਨਾਲ ਨਾਲ ਜਿਹੜੀ ਹੈ ਇੱਕ ਤਰ੍ਹਾਂ ਦੀ ਓਪਰਚੁਨਿਟੀ ਜਿਹੜੀ ਹੈ ਯੂਨੀਕਨੈਸ ਦੀ ਓਪਰਚੁਨਿਟੀ ਪ੍ਰੋਵਾਈਡ ਕਰਨ ਦੇ ਹਿਸਾਬ ਨਾਲ ਪ੍ਰੋਵਾਈਡ ਕੀਤੇ ਜਾਂਦੇ ਨੇ, ਤਾਂ ਕਿ ਕੋਈ ਵੀ ਸਟੂਡੈਂਟ ਜਿਹੜਾ ਆਪਣੇ ਪੋਰਟਫੋਲੀਓ ਨੂੰ ਬੈਸਟ ਔਰ ਯੂਨੀਕ ਬਣਾਉਣ ਦੇ ਲਈ ਆਪਣਾ ਕੋਈ ਬੈਸਟ ਪੀਸ ਆਫ ਵਰਕ ਜਿਹੜਾ ਹੈ ਸਬਮਿਟ ਕਰਕੇ ਉਸ ਦੇ ਵਿੱਚ ਜਿਹੜਾ ਹੈ ਇੱਕ ਐਂਟੀਕ ਜਾਂ ਜਿਹੜਾ ਹੈ ਯੂਨੀਕਨੈਸ ਦਾ ਜਿਹੜਾ ਐਲੀਮੈਂਟ ਹੈ ਉਸ ਨੂੰ ਲਿਆਉਣ ਵਿੱਚ ਸਕਸੈਸਫੁਲ ਹੋ ਪਾਏ।
ਜਿਹੜਾ ਮੇਜਰ ਕੰਪੋਨੈਂਟ ਜਾਂ ਐਲੀਮੈਂਟ ਹੈਗਾ ਪੋਰਟਫੋਲੀਓ ਕੰਸਟਰਕਸ਼ਨ ਦਾ, ਉਹਨੂੰ ਅਸੀਂ ਆਖਦੇ ਹਾਂ ਔਰਗੇਨਾਈਜ਼ਿੰਗ ਆਫ ਦਾ ਆਰਟੀਫੈਕਟਸ। ਕਿਸੇ ਜਿਹੜਾ ਸਿਸਟਮੈਟਿਕ ਪੋਰਟਫੋਲੀਓ ਡਿਜ਼ਾਈਨ ਦੇ ਲਈ ਇਹ ਜ਼ਰੂਰੀ ਹੁੰਦਾ ਹੈ ਕਿ ਅਸੀਂ ਜਿਹੜਾ ਪੋਰਟਫੋਲੀਓ ਹੈ ਉਸ ਨੂੰ ਜਿਹੜਾ ਹੈ ਸਿਸਟਮੈਟਿਕਲੀ ਔਰਗੇਨਾਈਜ਼ ਕਰੀਏ, ਤਾਂ ਕਿ ਜਿਹੜੇ ਫੈਕਟਸ ਨੇ ਉਹ ਸਟੂਡੈਂਟ ਦੀਆਂ ਤਿੰਨੋਂ ਡੋਮੇਨਸ ਨੂੰ ਟਰੂਲੀ ਰਿਫਲੈਕਟ ਕਰਦੇ ਹੋਏ ਔਰ ਇੱਕ ਸੀਕੁਐਂਸ ਦੇ ਰੂਪ ਵਿੱਚ ਜਿਹੜਾ ਹੈ ਅਕੋਰਡਿੰਗ ਟੂ ਦਾ ਵੈਲੂਏਸ਼ਨ ਕ੍ਰਾਈਟੀਰੀਆ ਜਾਂ ਵੇਟੇਜ ਸਟ੍ਰੈਟਜੀਜ਼ ਉਸ ਨੂੰ ਜਿਹੜਾ ਹੈ ਰਿਫਲੈਕਟ ਕਰਨ, ਅਤੇ ਟੀਚਰ ਨੂੰ ਉਸ ਨੂੰ ਐਲੀਵੇਟ ਕਰਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜੀ ਹੈ ਪ੍ਰੋਬਲਮ ਫੇਸ ਨਾ ਕਰਨੀ ਪਵੇ। ਇਸੇ ਕਾਰਨ ਜਿਹੜਾ ਹੈ ਆਰਟੀਫੈਕਟਸ ਨੇ ਉਹਨਾਂ ਨੂੰ ਮੁੱਖ ਰੂਪ 'ਚ ਜਿਹੜਾ ਹੈ 3 ਕੈਟਾਗਰੀ ਵਿੱਚ ਜਿਹੜਾ ਹੈ ਔਰਗੇਨਾਈਜ਼ ਕੀਤਾ ਜਾਂਦਾ ਹੈ। ਪਹਿਲੀ ਕੈਟਾਗਰੀ ਨੂੰ ਅਸੀਂ ਰਿਕੁਆਇਰਡ ਕੰਟੈਂਟ ਆਖਦੇ ਹਾਂ। ਰਿਕੁਆਇਰਡ ਕੰਟੈਂਟ ਉਹ ਐਵੀਡੈਂਸਿਸ ਹੋਇਆ ਕਰਦੀਆਂ ਨੇ ਜਿਹੜੀਆਂ ਸਟੈਂਡਰਡਾਈਜ਼ ਟੇਬਲ ਕੰਟੈਂਟ ਹੋਇਆ ਕਰਦੀਆਂ ਨੇ, ਅਤੇ ਜਿਹੜਾ ਸਾਰੇ ਪੂਰੇ ਕੋਰਸ ਦੇ ਵਿੱਚ ਜਿਹੜਾ ਹੈ ਕੋਮਨ ਰਿਹਾ ਕਰਦਾ, ਜਿਸ ਨੂੰ ਅਸੀਂ ਕੋਰ ਜਿਹੜਾ ਹੈ ਕੰਟੈਂਟ ਵੀ ਆਖਦੇ ਹਾਂ। ਇਸ ਦੇ ਨਾਲ ਨਾਲ ਆਪਸ਼ਨਲ ਜਿਹੜੇ ਆਰਟੀਫੈਕਟਸ ਨੇ ਇਹ ਜਿਹੜਾ ਹੈ ਸੈਕਿੰਡ ਕੈਟਾਗਰੀ ਦੇ ਵਿੱਚ ਸ਼ਾਮਿਲ ਹੁੰਦੇ ਨੇ, ਜਿਸ ਦੇ ਵਿੱਚ ਅਸੀਂ ਸਟੂਡੈਂਟ ਨੂੰ ਚੋਇਸ ਪ੍ਰੋਵਾਈਡ ਕਰਾਉਂਦੇ ਹਾਂ, ਅਤੇ ਇਹ ਆਮ ਤੌਰ 'ਤੇ ਜਿਹੜਾ ਹੈਗਾ ਗਾਈਡੈਂਸ ਦੇ ਨਾਲ ਨਾਲ ਜਿਹੜੀ ਹੈ ਸਿਚੁਏਸ਼ਨ ਦੇ ਅਕੋਰਡਿੰਗ ਜਿਹੜੇ ਹੈ ਬਦਲਦੇ ਵੀ ਰਹਿੰਦੇ ਨੇ, ਔਰ ਇਹਨਾਂ ਨੂੰ ਜਿਹੜਾ ਹੈ ਸਟੂਡੈਂਟ ਨੂੰ ਜਿੱਥੇ ਸਿਲੈਕਟ ਕਰਨ ਅਤੇ ਸਬਮਿਟ ਕਰਨ ਦੀ ਚੋਇਸ ਹੁੰਦੀ ਹੈ, ਉੱਥੇ ਨਾਲ ਨਾਲ ਇਹਨਾਂ ਨੂੰ ਜਿਹੜਾ ਹੈ ਰਿਵਾਈਜ਼ ਕਰਕੇ ਰਿਪਲੇਸ ਕਰਨ ਦੀ ਚੋਇਸ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਜਿਹੜੀ ਥਰਡ ਕੈਟਾਗਰੀ ਹੈ ਉਸ ਨੂੰ ਅਸੀਂ ਰਿਫਲੈਕਟਿਵ ਐਕਟੀਵਿਟੀਜ਼ ਆਖਦੇ ਹਾਂ। ਰਿਫਲੈਕਟਿਵ ਐਕਟੀਵਿਟੀਜ਼ ਜਿਹੜੀਆਂ ਨੇ ਇਹ ਵੀ ਸਟੂਡੈਂਟ ਦੀ ਚੋਇਸ ਦੇ ਉੱਪਰ ਡਿਪੈਂਡ ਕਰਦੀਆਂ ਨੇ, ਔਰ ਸਟੂਡੈਂਟ ਨੂੰ ਇਹ ਚੋਇਸ ਪ੍ਰੋਵਾਈਡ ਕੀਤੀ ਜਾਂਦੀ ਹੈ ਕਿ ਉਹ ਆਪਣੀਆਂ ਬੈਸਟ ਡੈਮੋਸਟ੍ਰੇਸ਼ਨ ਜਿਹੜੀਆਂ ਨੇ ਅਚੀਵਮੈਂਟਸ ਦੀਆਂ ਜਾਂ ਸਕਿੱਲਸ ਦੀਆਂ ਉਹਨਾਂ ਨੂੰ ਹੀ ਪ੍ਰੋਗਰਾਮ ਵਿੱਚ ਜਿਹੜਾ ਹੈ ਜਾਂ ਪੋਰਟਫੋਲੀਓ ਵਿੱਚ ਸਬਮਿਟ ਕਰੇ। ਔਰ ਇੱਕ ਕਲੀਅਰ ਇੰਸਟਰਕਸ਼ਨ ਦੇ ਨਾਲ ਅਸੀਂ ਸਟੂਡੈਂਟ ਨੂੰ ਇਸ ਲਈ ਅਨੇਬਲ ਕਰਦੇ ਹਾਂ ਕਿ ਉਹ ਆਪਣੀਆਂ ਜਿਹੜੀਆਂ ਹੈਗੀਆਂ ਨੇ ਕਿਸੇ ਵੀ ਐਕਟੀਵਿਟੀ ਦੀ ਜਿਹੜੀਆਂ ਰਿਫਲੈਕਸ਼ਨਸ ਨੇ ਉਹਨਾਂ ਨੂੰ ਰਿਚ ਜਿਹੜਾ ਹੈ ਕਰ ਸਕੇ, ਔਰ ਉਸ ਨੂੰ ਇੱਕ ਬੈਟਰ ਵੇ ਨਾਲ ਔਰਗੇਨਾਈਜ਼ ਕਰ ਸਕੇ। ਇਸ ਦੇ ਨਾਲ ਨਾਲ ਇਹ ਸਟੂਡੈਂਟ ਨੂੰ ਇਸ ਤਰ੍ਹਾਂ ਦੀ ਹੈਲਪ ਵੀ ਪ੍ਰੋਵਾਈਡ ਕਰਦੀਆਂ ਹਨ ਕਿ ਸਟੂਡੈਂਟ ਜਿਹੜਾ ਹੈ ਉਹ ਆਪਣੇ ਜਿਹੜੇ ਹੈਗੇ ਆ ਵੈਲ ਇਨਫੋਰਮਡ ਡਿਸੀਜ਼ਨ ਜਿਹੜਾ ਹੈ ਲੈ ਸਕੇ, ਤਾਂ ਕਿ ਉਹ ਇਹ ਸਿਲੈਕਟ ਕਰ ਸਕੇ ਕਿ ਉਸ ਦਾ ਬੈਸਟ ਜਿਹੜਾ ਹੈ ਆਰਟੀਫੈਕਟ ਉਹ ਕੀ ਹੈ ਜਿਹੜਾ ਉਸਨੇ ਪੋਰਟਫੋਲੀਓ ਵਿੱਚ ਸਬਮਿਟ ਕਰਨਾ ਹੈ। ਨਾਲ ਦੀ ਨਾਲ ਅਸੀਂ ਉਸ ਨੂੰ ਇਸ ਤਰ੍ਹਾਂ ਦੀ ਗਾਈਡੈਂਸ ਵੀ ਪ੍ਰੋਵਾਈਡ ਕਰਦੇ ਹਾਂ ਜਿਹੜੀ ਕਿ ਥੋਟ ਪ੍ਰੋਵੋਕਿੰਗ ਕੁਐਸਚਨ ਦੇ ਫਾਰਮ ਦੇ ਵਿੱਚ ਹੁੰਦੀ ਹੈ, ਜਿਹੜੀ ਸਟੂਡੈਂਟ ਨੂੰ ਆਪਣੇ ਪੋਰਟਫੋਲੀਓ ਦੇ ਨੂੰ ਜਿਹੜਾ ਹੈ ਬੈਸਟ ਵੇ ਨਾਲ ਰਿਫਲੈਕਟ ਕਰਨ ਦੇ ਲਈ ਜਿਹੜਾ ਹੈ ਆਈਡੀਆ ਪ੍ਰੋਵਾਈਡ ਕਰਦੀ ਹੈ। ਅਤੇ ਅਸੀਂ ਲਾਸਟ ਦੇ ਵਿੱਚ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜਾ ਸਟੂਡੈਂਟ ਹੈ ਉਹ ਆਪਣੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਸ ਨੂੰ ਇਸ ਢੰਗ ਨਾਲ ਡਿਸਕਰਾਈਬ ਕਰ ਸਕਦਾ ਹੈ, ਤਾਂ ਕਿ ਜਿਹੜਾ ਹੈ ਵੈਲੂਏਟਰ ਜਿਹੜਾ ਕਿ ਇਸ ਪ੍ਰੋਗਰਾਮ ਬਾਰੇ ਜ਼ਿਆਦਾ ਫੈਮੀਲੀਅਰ ਨਾ ਵੀ ਹੋਵੇ ਤਾਂ ਵੀ ਉਸ ਨੂੰ ਜਿਹੜਾ ਹੈ ਬੈਟਰ ਵੇ ਨਾਲ ਅਵੈਲੂਏਟ ਕਰ ਸਕੇ। ਔਰ ਜਿਹੜੀ ਹੈ ਸੀਕੁਐਂਸ ਆਫ ਜਿਹੜੀ ਹੈ ਇਸ ਦੀ ਔਰਗੇਨਾਈਜੇਸ਼ਨ ਇਹ ਜਿਹੜੀ ਹੈ ਕਸਟਮਾਈਜ਼ ਵੀ ਕੀਤੀ ਜਾ ਸਕਦੀ ਹੈ, ਔਰ ਇਹ ਪ੍ਰੋਗਰਾਮ ਦੇ ਅਕੋਰਡਿੰਗ ਸ਼ਾਰਟ ਔਰ ਲੌਂਗ ਡਿਊਰੇਸ਼ਨ ਦੇ ਅਕੋਰਡਿੰਗ ਜਿਹੜੀ ਹੈ ਇਹ ਬਦਲੀ ਵੀ ਜਾ ਸਕਦੀ ਹੈ। ਪਰ ਜ਼ਿਆਦਾਤਰ ਜਿਹੜੀ ਹੈ ਅਸੀਂ ਇਸ ਨੂੰ ਕੋਮਨ ਰੂਪ ਵਿੱਚ ਇਸੇ ਢੰਗ ਨਾਲ ਜਿਹੜਾ ਹੈ ਔਰਗੇਨਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਇਸ ਵਿੱਚ ਜਿਹੜਾ ਹੈ ਸਟੂਡੈਂਟ ਦੀਆਂ ਵੱਖ ਵੱਖ ਡੋਮੇਨ ਨਾਲ ਰਿਲੇਟਡ ਜਿਹੜੇ ਹੈਗੇ ਆਰਟੀਫੈਕਟਸ ਜਾਂ ਜਿਹੜੇ ਐਵੀਡੈਂਸਿਸ ਨੇ ਉਹਨਾਂ ਨੂੰ ਅਸੀਂ ਲਿਸਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨਾਂ ਵਿੱਚ ਪਰਸਨਲ, ਅਕੈਡਮਿਕ ਔਰ ਫਿਕਸਡ ਅਸਾਈਨਮੈਂਟ ਜਿਹਨਾਂ ਨੂੰ ਅਸੀਂ ਕੋਰ ਅਸਾਈਨਮੈਂਟਸ ਆਖਦੇ ਹਾਂ, ਜਾਂ ਜਿਹੜੀਆਂ ਚੋਇਸ ਰਿਲੇਟਡ ਅਸਾਈਨਮੈਂਟਸ ਨੇ ਉਹਨਾਂ ਨੂੰ ਇਹਦੇ ਵਿੱਚ ਜਿਹੜਾ ਹੈ 4 ਕੈਟਾਗਰੀ ਦੇ ਵਿੱਚ ਸਬਮਿਟ ਕੀਤਾ ਹੈ। ਜਿਵੇਂ ਅਸੀਂ ਸਟੂਡੈਂਟ ਦੀ ਪਰਸਨਲ ਰਿਫਲੈਕਸ਼ਨ ਦੀ ਗੱਲ ਕਰੀਏ ਤਾਂ ਉਹ ਆਪਣੇ ਵਿਜ਼ਨ ਬਾਰੇ ਰਿਫਲੈਕਟ ਕਰ ਸਕਦਾ, ਉਹ ਆਪਣੀ ਫਿਲੋਸਫੀ ਬਾਰੇ ਰਿਮਾਰਕਸ ਦੇ ਸਕਦਾ, ਉਹ ਆਪਣੇ ਰਿਜ਼ਿਊਮੇ ਦੇ ਵਿੱਚ ਆਪਣੀ ਜਿਹੜੀਆਂ ਕ੍ਰੈਡੈਂਸ਼ੀਅਲ ਨੇ ਉਹਨਾਂ ਨੂੰ ਰਿਫਲੈਕਟ ਕਰ ਸਕਦਾ, ਉਹ ਆਪਣੀਆਂ ਰੈਫਰੈਂਸਿਸ ਜਿਹੜੀਆਂ ਨੇ ਉਹਨੂੰ ਜਿਹੜੇ ਹੈ ਜਾਂ ਆਪਣੇ ਜਿਹੜੇ ਹੈ ਰੈਫਰੈਂਸ ਲੈਟਰਸ ਨੇ ਉਹਨਾਂ ਦੇ ਥਰੂ, ਉਹ ਆਪਣੀਆਂ ਕ੍ਰੈਡੈਂਸ਼ੀਅਲ ਦੇ ਥਰੂ, ਆਪਣੀਆਂ ਟਰਾਂਸਕ੍ਰਿਪਸ਼ਨ ਦੇ ਥਰੂ, ਆਪਣੇ ਲੈਟਰਸ ਐਂਡ ਅਵਾਰਡ ਦੇ ਥਰੂ ਆਪਣੀ ਰੱਬ ਨੂੰ ਰਿਫਲੈਕਟ ਕਰ ਸਕਦਾ ਹੈ। ਜਦੋਂ ਕਿ ਅਕੈਡਮਿਕ ਡੋਮੇਨ ਦੇ ਵਿੱਚ ਉਹ ਕੋਰਸ ਵਰਕ ਦੇ ਥਰੂ, ਉਹ ਆਪਣੀ ਕੇਸ ਸਟੱਡੀ ਦੇ ਥਰੂ, ਆਪਣੇ ਐਕਸਰਸਾਈਜ਼ ਦੇ ਥਰੂ, ਆਪਣੇ ਰਿਸਰਚ ਪੇਪਰ ਦੇ ਥਰੂ, ਆਪਣੇ ਰਿਪੋਰਟਸ ਦੇ ਥਰੂ, ਜਾਂ ਕਲਾਸ ਪ੍ਰੈਜੈਂਟੇਸ਼ਨ ਦੇ ਥਰੂ, ਜਾਂ ਵੈਬਸਾਈਟਸ ਦੇ ਥਰੂ, ਜਾਂ ਆਪਣੇ ਕਿਸੇ ਜਿਹੜੀ ਹੈ ਪਾਰਟੀਸਪੇਸ਼ਨ ਇਨ ਜਿਹੜਾ ਕਾਨਫਰੰਸ ਜਾਂ ਲੈਸਨ ਸਟੱਡੀ ਉਹਨਾਂ ਦੇ ਥਰੂ ਆਪਣੇ ਜਿਹੜੀਆਂ ਅਕੈਡਮਿਕ ਡੋਮੇਨਸ ਨੇ ਉਹਨਾਂ ਨੂੰ ਰਿਫਲੈਕਟ ਕਰ ਸਕਦਾ। ਜਦੋਂ ਕਿ ਜਿਹੜੀਆਂ ਫਿਕਸਡ ਹੋਇਆ ਕਰਦੀਆਂ ਨੇ ਉਹਨਾਂ ਵਿੱਚ ਅਸੀਂ ਜਰਨਲਸ ਆਖਦੇ ਹਾਂ, ਲਰਨਿੰਗਸ ਆਖਦੇ ਹਾਂ, ਫੀਲਡ ਵਰਕ ਐਕਟੀਵਿਟੀਜ਼, ਪ੍ਰੋਜੈਕਟ ਜਿਹੜੇ ਕਿ ਸੈਸ਼ਨ ਵਰਕ ਦਾ ਪਾਰਟ ਹੋਇਆ ਕਰਦੇ ਨੇ, ਜਾਂ ਟੀਮ ਵਰਕਸ ਜਾਂ ਜਿਹੜੀਆਂ ਹੈਗੀਆਂ ਨੇ ਕਿਸੇ ਤਰ੍ਹਾਂ ਦੀਆਂ ਹੋਰ ਕਮਿਊਨਿਟੀ ਐਕਟੀਵਿਟੀਜ਼ ਜਿਹੜੀਆਂ ਕਿ ਕਿਸੇ ਕੋਰਸ ਵਰਕ ਦਾ ਮੈਂਡੇਟਰੀ ਪਾਰਟ ਹੋਇਆ ਕਰਦੀਆਂ ਨੇ, ਅਸੀਂ ਉਹਨਾਂ ਦੇ ਐਵੀਡੈਂਸ ਜਿਹੜੀਆਂ ਨੇ ਇਹਦੇ ਵਿੱਚ ਸ਼ਾਮਿਲ ਕੀਤੀਆਂ ਨੇ। ਜਿਨ੍ਹਾਂ ਵਿੱਚ ਚੁਆਇਸ ਦੀ ਗੱਲ ਕਰਦੇ ਹਾਂ ਤਾਂ ਸਟੂਡੈਂਟ ਦੀ ਜਿਹੜੀ ਹੈਗੀ ਹੈ ਇੰਸਟਰਕਸ਼ਨਲ ਅਸੈਸਮੈਂਟ ਦੀ ਜਾਂ ਨਿਊਜ਼ ਲੈਟਰ ਦੇ ਵਿੱਚ ਐਂਟਰੀ ਜਿਹੜੀਆਂ ਨੇ ਉਸ ਨੂੰ ਅਸੀਂ ਕਹਿ ਸਕਦੇ ਹਾਂ, ਜਾਂ ਕਮਿਊਨਿਟੀ ਪੇਰੈਂਟਸ ਪਾਰਟੀਸਪੇਸ਼ਨ ਦੀ ਗੱਲ ਕਰ ਸਕਦੇ ਹਾਂ, ਜਾਂ ਜਿਹੜਾ ਹੈ ਯੂਜ਼ ਆਫ ਟੈਕਨੋਲੋਜੀ ਦੀ ਗੱਲ ਕਰ ਸਕਦੇ ਹਾਂ। ਇਸ ਤਰ੍ਹਾਂ ਦੀਆਂ ਸਟ੍ਰੈਟਜੀਜ਼ ਦੇ ਥਰੂ ਉਹ ਆਪਣੇ ਆਪ ਨੂੰ ਐਵੀਡੈਂਟ ਕਰ ਸਕਦਾ ਹੈ ਅਤੇ ਆਪਣੇ ਪੋਰਟਫੋਲੀਓ ਨੂੰ ਹੋਰ ਬੈਟਰ ਬਣਾ ਸਕਦਾ ਹੈ। ਇਸ ਦੇ ਨਾਲ ਨਾਲ ਜਦੋਂ ਅਸੀਂ
ਜਿਹੜੀਆਂ ਡੋਮੇਨ ਰਿਲੇਟਡ ਜਿਹੜੇ ਹੈ ਆਰਟੀਫੈਕਟਸ ਨੇ ਉਹਨਾਂ ਨੂੰ ਲਿਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਆਖਦੇ ਹਾਂ ਕਿ ਜਿਹੜੇ ਕਗਨੇਟਿਵ ਡੋਮੇਨ ਦੇ ਵਿੱਚ ਨਾਲ ਰਿਲੇਟਡ ਜਿਹੜੇ ਆਰਟੀਫੈਕਟਸ ਨੇ ਉਹਨਾਂ ਵਿੱਚ ਐਸੇ ਰਾਈਟਿੰਗ ਹੋ ਸਕਦੀ ਹੈ, ਉਹਨਾਂ ਵਿੱਚ ਜਿਹੜਾ ਹੈ ਕਿਸੇ ਤਰ੍ਹਾਂ ਦਾ ਲੈਕਚਰ ਸੀਰੀਜ਼ ਹੋ ਸਕਦੀ ਹੈ, ਉਹਨਾਂ ਵਿੱਚ ਕਿਸੇ ਤਰ੍ਹਾਂ ਦੇ ਰਿਸਰਚ ਪ੍ਰੋਜੈਕਟ ਹੋ ਸਕਦੇ ਨੇ, ਉਹਨਾਂ ਵਿੱਚ ਕਿਸੇ ਤਰ੍ਹਾਂ ਦੀ ਆਰਗੇਨਾਈਜੇਸ਼ਨ ਮੈਂਬਰਸ਼ਿਪ ਹੋ ਸਕਦੀ ਹੈ ਔਰ ਉਹਨਾਂ ਵਿੱਚ ਕਿਸੇ ਤਰ੍ਹਾਂ ਦੀਆਂ ਥਿਓਰੈਟੀਕਲ ਇੰਸਟਰਕਸ਼ਨ ਜਿਹੜੀਆਂ ਨੇ ਉਹਨੂੰ ਸ਼ਾਮਲ ਕੀਤੀਆਂ ਜਾ ਸਕਦੀਆਂ ਨੇ। ਜਦੋਂ ਕਿ ਸਾਈਕੋਮੋਟਰ ਐਕਟੀਵਿਟੀਜ਼ ਨਾਲ ਰਿਲੇਟਡ ਜਿਹੜੇ ਆਰਟੀਫੈਕਟਸ ਨੇ ਉਹਨਾਂ ਵਿੱਚ ਅਸੀਂ ਲਿਟਰੇਚਰ ਰਿਵਿਊ ਦੀ ਗੱਲ ਕਰਦੇ ਹਾਂ, ਉਹਨਾਂ ਵਿੱਚ ਅਸੀਂ ਜਿਹੜੀ ਹੈ ਪੇਂਟਿੰਗ ਜਾਂ ਐਥਮੈਟਿਕਸ ਜਿਹੜੇ ਯੂਨਿਟਸ ਨੇ ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚ ਅਸੀਂ ਡਰਾਇੰਗਸ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦੇ ਜਿਹੜੇ ਹੈ ਬਲੂ ਪ੍ਰਿੰਟਸ ਦੀ ਗੱਲ ਕਰਦੇ ਹਾਂ ਅਤੇ ਨਾਲ ਦੀ ਨਾਲ ਅਸੀਂ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਪੇਂਟਿੰਗਸ ਜ਼ਰੂਰ ਆਪਣੇ ਆਪ ਨੂੰ ਐਗਜ਼ੀਬਿਟ ਜਿਹੜਾ ਹੈ ਕਰ ਸਕਦੇ ਹਾਂ। ਕਮਿਊਨੀਕੇਸ਼ਨ ਸਕਿੱਲ ਵੀ ਇਸ ਦਾ ਹਿੱਸਾ ਹੋਇਆ ਕਰਦੀ ਹੈ। ਅਫੈਕਟਿਵ ਡੋਮੇਨ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਸ਼ਾਮਲ ਕਰਦੇ ਹਾਂ ਜਿਹਦੇ ਵਿੱਚ ਜਰਨਲਿਸਟਿਕ ਰਾਈਟਿੰਗ ਦੀ ਗੱਲ ਕੀਤੀ ਜਾਂਦੀ ਹੈ, ਜਿਹਦੇ ਵਿੱਚ ਅਸੀਂ ਡਾਕੂਮੈਂਟਡ ਕਮਿਊਨੀਕੇਸ਼ਨ ਸਕਿੱਲ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਅਸੀਂ ਲੈਟਰ ਆਫ ਰਿਕਮੈਂਡੇਸ਼ਨ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਅਸੀਂ ਵੀਡੀਓ ਟੇਪਸ ਦੀ ਗੱਲ ਕਰਦੇ ਹਾਂ ਜਾਂ ਕਿਸੇ ਹੋਰ ਜਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਰਿਸਪੌਂਸ ਸਟੂਡੈਂਟ ਦੇ ਉਹਨਾਂ ਨੂੰ ਅਸੀਂ ਇਫੈਕਟਿਵ ਡੋਮੇਨ ਦੇ ਵਿੱਚ ਸ਼ਾਮਲ ਕਰਦੇ ਹਾਂ, ਜਿਹੜੇ ਸਟੂਡੈਂਟ ਦੇ ਬਲੀਵ, ਫੇਥ ਔਰ ਫਿਲੋਸਫੀ ਨੂੰ ਰਿਫਲੈਕਟ ਕਰਦੇ ਹੋਏ ਆਰਟੀਫੈਕਟਸ ਹੋਇਆ ਕਰਦੇ ਹਨ। ਇਸ ਦੇ ਨਾਲ ਨਾਲ ਅਸੀਂ ਇਹਨਾਂ ਸਲਾਈਡ ਦੇ ਵਿੱਚ ਜਿਹੜਾ ਹੈ ਇੱਕ ਟੇਬਲ ਆਫ ਕੰਟੈਂਟ ਦੇ ਨਾਲ ਨਾਲ ਜਿਹੜੇ ਹੈਗੇ ਆਰਟੀਫੈਕਟਸ ਜਿਹੜੇ ਨੇ ਉਹਨਾਂ ਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਸਟੂਡੈਂਟ ਪ੍ਰੋਫੈਸ਼ਨਲ ਪੋਰਟਫੋਲੀਓ ਦਾ ਹਿੱਸਾ ਕਿਹੜੀਆਂ ਉਹ ਐਲੀਮੈਂਟਸ ਹੋ ਸਕਦੀਆਂ। ਲਾਸਟ ਜਿਹੜੀ ਐਲੀਮੈਂਟ ਹੈ ਉਸ ਨੂੰ ਅਸੀਂ ਕਹਿੰਦੇ ਹਾਂ ਐਂਟਰੀ ਲੌਗ ਜਿਸ ਨੂੰ ਅਸੀਂ ਡੇਟ ਆਫ ਆਲ ਦਾ ਐਂਟਰੀਜ਼ ਆਖਦੇ ਹਾਂ। ਹਰੇਕ ਐਂਟਰੀ ਜਿਹੜੀ ਹੈ ਜਿਸ ਵੀ ਦਿਨ ਕੀਤੀ ਜਾਏਗੀ ਅਸੀਂ ਉਸ ਦੀ ਜਿਹੜੀ ਹੈ ਇੱਕ ਕ੍ਰੋਨੋਲੋਜੀਕਲ ਜਿਹੜੀ ਹੈ ਡੇਟਸ ਦੇ ਨਾਲ ਐਂਟਰੀ ਜਿਹੜੀ ਹੈ ਕਰਨਾ ਉਹ ਇੰਸ਼ੋਰ ਕਰਦੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਸਟੂਡੈਂਟ ਦੀਆਂ ਪੰਕਚੁਐਲਿਟੀ, ਸਟੂਡੈਂਟ ਦੀ ਜਿਹੜੀ ਹੈ ਡਿਸਿਪਲਿਨ ਔਰ ਨਾਲ ਦੀ ਨਾਲ ਉਹਦੀ ਰੈਗੂਲੈਰਿਟੀ ਜਿਹੜੀ ਹੈ ਉਸ ਨੂੰ ਵੀ evaluate ਕਰ ਸਕਦੇ। Okay friend, this is all about the concept of components and elements of the design of the portfolio construction. I am hopeful that this explanation will be helpful for you to better understand the concept. We will shortly be available with the new video. Don't forget to like, subscribe and share the channel.